ਪਰਿਵਾਰਕ ਮੈਂਬਰਾਂ ਦੇ ਨਾਲ ਹੋ ਗਏ। ਅੱਜ ऑलराइट, सो अज का जो टॉपिक है बड़ा इंटरेस्टिंग टॉपिक है। मैं सारा कैप्शन वगैरह पा देती है कि नो लंचिज आर फ्री इन दिस वर्ल्ड। थोड़ी जी यूके बारे गल करांगे, थोड़ी जी कैनेडा बारे गल करांगे, तो थोड़ी जी यूएसए बारे गल करांगे। अमृतसर तो जरा दिल्ली नू जा रहा सीगा एंड उम्मीद सीगा कि भी मैं 5:30 तक दिल्ली पहुँच जाऊँगा, बट ट्रैफिक करके नहीं पहुँच पाया। इस करके रस्ते जी एक जगह पर एक ढाबे से खड़े हो करके बैठ करके उत्थे तुहाडे नाल 6 बजे का जरा वादा किया होया कि उस चीज़ को पूरा करने वास्ते रस्ते च रुक करके लाइव कर रहा। सो आप टॉपिक के उत्ते आ जाने, टॉपिक के उत्ते गल करते हैं। अपनी गलबात शुरू हुई है नो लंचिज आर फ्री इन दिस वर्ल्ड, उस चीज़ का की मतलब है? उस चीज़ का मतलब है कैनेडा के नाल इन मैं रिलेट करांगा, ईवन यूके दे नाल भी करांगा एंड व स्टैप बाय स्टैप सारी इनफॉर्मेशन दें। ध्यान नाल सुनना, बहुत इंपॉर्टेंट इनफॉर्मेशन है। यूके का जिदा कि मैं ब्रैकेट दे विच लिखे स्टडी इन द यूके नाल दे नाल जिहड़ा वा कि मैं अगे लिखे इंटरव्यूज एयरपोर्ट ऑफलोडिंग एंड सिमिलर एप्लीकेशन, तीन चीज़ा लिखिया। इंटरव्यूज जरा इस वेले क्रेडिबिलिटी इंटरव्यू जी है यूनिवर्सिटी पहले स्टेप के उत्ते लै रही है, तो दूसरे स्टेप के उत्ते एम्बेसी लै रही है। एक चीज़ सारिआं नूं दस देना चाहुंदा कि यूके वी आई वालों, यूके वीज़ाज एंड इमीग्रेशन वालों सारिया यूनिवर्सिटीज़ नूं एक चिट्ठी इशू की गई है कि तुहाडा जिहड़ा सक्सैस रेट है 90% होना चाहिए। मतलब जे तुसीं 100 कैश इशू किया तो 100 कैश तो 90 तुहाडे वीज़े लगने चाहिए है, एंड जेकर तुहाडे 90 वीज़े नहीं लगते तो तुहाडे 90 तो घट वीज़े लगते हैं तो वह तुहाडा लाइसेंस तक जिहड़ा है वह कैंसल कर देंगे, यानी कि टीयर 4 का जिहड़ा लाइसेंस है उन्होंने कैंसल हो सकता है। सो इस करके जरा वह हर यूनिवर्सिटी ने क्रेडिबिलिटी इंटरव्यू लैनी चालू कर देती है। सो अज काफ़ी एजेंट्स ये भी केसेस सामने आ गए कि बच्चे की इंटरव्यू जी है एजेंट की काउंसलर ने दिती, तो जो अंबैसी है अंबैसी ने स्काइप वास्ते बुला लिया तो वह दोवों की वॉइस भी मैच नहीं की। इस तो पता लग जाता है कि कितना ज़्यादा वो एक्सट्रीम तक जा करके चैकिंग कर रहे हैं। दूसरा, एक बच्चा अर्मेनिया दे विच पढ़न लई गया सीगा, मेरे को रिफ्यूजल लैटर है, लैट मी ओपन इट। बच्चा अर्मेनिया दे विच पढ़न लई गया एक साल दे विच, एक सेकेंड दिओ बस मैनू। हाँ जी ओके, बच्चा जरा वह लिख दिया यू स्टेटेड दैट यू वेंट टू अर्मेनिया इन द ईयर ऑफ 16 सितंबर 2005 गया तो 7 नवंबर 2013 वापस आ गया। सो 8 साल हूँ बच्चा जा सकता, कोई भी जा सकता यार, कित भी जाके तुम पढ़ सकते हो। वो कहते कि भी तेरी एप्लीकेशन जी जो तू वीज़ा एप्लीकेशन फॉर्म भरया तो तेन ये सवाल पूछा गया कि तेरे नाल यूके कोई ट्रैवल करेगा, तू क्या नहीं। तेरी इंटरव्यू लिती, तेन इंटरव्यू के उत्ते पूछया कि तू किसी होर बंद जानना जिन्हें यूके का वीज़ा अप्लाई किया तो तेरे ना अर्मेनिया के कहता जी नहीं। कहना तू किसी बंद जानना जिन्हें यूके का वीज़ा अप्लाई किया हो एंड वो तेरे नाल ही मैडिकल कराया होवे? कहिंदा नहीं जी, मैं इदां दे किसे बंदे नूं नहीं जानदा। कहिंदा वेरी गुड, रिफ्यूजल दीती, 10 साल का बैन लगाता एंड बैन दे विच पता की लिखिया नाल, रीज़न की दिता उरा। कहिंदे तुसी डॉक्टर मनूद सैन कोलों अपना जिहड़ा वा मैडिकल कराया, टीवी टेस्ट कराया 2 सितंबर नूं, सॉरी एट साधु वसामी मैडिकल सेंटर तो, ते सेम डेट नूं एक होर स्टूडेंट ने भी मैडिकल कराया। वो भी स्टूडेंट की ट्रैवल हिस्टरी है कि वह भी स्टूडेंट 2005 दे विच अर्मेनिया गया सी ते नवंबर 2013 च आया, तू भी 2005 दे विच अर्मेनिया गया सी ते 2013 दे विच वापस आया। तेरी जिहड़ी एप्लीकेशन है उत्थे, मतलब अर्मेनिया तो तेरी एप्लीकेशन जर्मनी कनेडा लिथुआनिया वास्ते रिजेक्ट हुई है, वो बंदे दी भी एप्लीकेशन जिहड़ी है वो जर्मनी कैनेडा ते लिथुआनिया वास्ते रिजेक्ट हुई है, ते तुहाडे दोवां दी यूनिवर्सिटी भी सेम है, कोर्स भी सेम है। तुहानू दोवां नू असी पुछिया कि भी तुहाडा एजेंट कौन है, तुसी कहा जी असी अपने आप फार्म भरिया, तो तुहाडे दोवां दे फार्म सेम है, तुहाडे दोवां दी एसओपी भी ऑलमोस्ट सेम है,
ਸੋ ਇਹ ਸਿਮਿਲੈਰਿਟੀ ਸਾਨੂੰ ਇਸ ਡਾਊਟ ਦੇ ਉੱਤੇ ਆ ਕੇ ਖੜਾ ਕਰਦੀ ਹੈ ਕਿ ਤੁਸੀਂ ਸਾਡੇ ਨਾਲ ਝੂਠ ਬੋਲਿਆ। ਮਤਲਬ ਇਹ ਸਮਝ ਹੀ ਨਹੀਂ ਆਈ। ਐਜ਼ ਅ ਕੰਸਲਟੈਂਟ ਗੱਲ ਕਰ ਲਾਂ, ਐਜ਼ ਅ ਸਟੂਡੈਂਟ ਗੱਲ ਕਰ ਲਾਂ, ਯਾਰ ਮੇਰੇ ਵਰਗੀ ਐਪਲੀਕੇਸ਼ਨ 10 ਬੰਦੇ ਹੋਰ ਕੀਤੇ, ਜਾਂ ਮੇਰੇ ਦੋਸਤ ਨੇ ਜੇਕਰ ਐਪਲੀਕੇਸ਼ਨ ਕੀਤੀ ਵੀ ਹੈ। ਮੇਰਾ ਫਾਰਮ ਦੇ ਵਿੱਚ ਮੈਨੂੰ ਪੁੱਛਿਆ ਗਿਆ ਕਿ ਤੂੰ ਕਿਸੇ ਬੰਦੇ ਨੂੰ ਜਾਣਦਾ ਜਿਹੜਾ ਤੇਰੇ ਨਾਲ ਟਰੈਵਲ ਕਰ ਰਿਹਾ, ਹੋ ਸਕਦਾ ਉਹ ਮੇਰੇ ਨਾਲ ਨਾ ਟਰੈਵਲ ਕਰਦਾ ਹੋਵੇ। ਹਾਲ ਦੀ ਗੱਡੀ ਉਹਨੂੰ ਰਿਫਿਊਜ਼ ਕਰਤੀ ਐਪਲੀਕੇਸ਼ਨ, ਬਟ ਉਹ ਦਿੱਲੀ ਦਾ ਸਟੂਡੈਂਟ ਹੈ, ਸਾਡੇ ਕੋਲ ਰਿਫਿਊਜ਼ਲ ਲੈਟਰ ਆਏਗੀ ਜੀ ਤੁਸੀਂ ਸਾਡਾ ਕੇਸ ਲੜੋਗੇ। ਤਾਂ ਪੁਆਇੰਟ ਇਸ ਕੇਸ ਦਾ, ਜੇਕਰ ਕੋਈ ਬੰਦਾ ਸਮਝਦਾਰ ਹੈ, ਪੜ੍ਹਿਆ ਲਿਖਿਆ, ਬਹੁਤ ਵਧੀਆ ਅਪੀਲ ਹੋ ਸਕਦੀ ਹੈ, ਰਿਵਿਊ ਹੋ ਸਕਦਾ, ਲੜਾਈ ਕੀਤੀ ਜਾ ਸਕਦੀ ਹੈ, ਕਿਉਂਕਿ ਲੋ ਪੁਆਇੰਟ ਦੇ ਉੱਤੇ ਜਿੱਤਿਆ ਜਾ ਸਕਦਾ। ਉਹ ਬਾਅਦ ਦੀਆਂ ਗੱਲਾਂ ਕਿ ਵੀ ਕੋਰਟ ਦੇ ਵਿੱਚ ਜਾ ਕੇ ਕਿੱਦਾਂ ਕੇਸ ਜਿੱਤਿਆ ਜਾਂਦਾ, ਸੋ ਉਹ ਬਾਅਦ ਦੀ ਗੱਲ ਹੈ। ਬਟ ਰਾਈਟ ਨਾਓ ਤੇ ਐਪਲੀਕੇਸ਼ਨ ਰਿਜੈਕਟ ਕਰਤੀ। ਸਵਾਦ ਤੇ ਇਹ ਹੁੰਦਾ ਵਾ ਕਿ ਅੱਜ ਐਪਲੀਕੇਸ਼ਨ ਪਾਈ ਹੈ ਤੇ ਐਪਲੀਕੇਸ਼ਨ ਦਾ ਵੀਜ਼ਾ ਲੱਗ ਗਿਆ ਜੀ। ਸੋ ਪਹਿਲਾ ਪੁਆਇੰਟ ਸੀ ਇੰਟਰਵਿਊ, ਦੂਜਾ ਪੁਆਇੰਟ ਮੈਂ ਕਿਹਾ ਸਿਮਿਲੈਰਿਟੀ ਇਨ ਦਾ ਐਪਲੀਕੇਸ਼ਨ, ਤੀਸਰਾ ਪੁਆਇੰਟ ਸੁਣਿਓ ਫਿਰ ਇਹਨੂੰ ਕੰਕਲੂਡ ਕਰਦੇ ਹਾਂ। ਤੀਸਰਾ ਪੁਆਇੰਟ, ਔਰ ਸਾਡਾ ਸਟੂਡੈਂਟ ਸੀਗਾ ਅੰਮ੍ਰਿਤਸਰ ਏਅਰਪੋਰਟ ਤੇ, ਪਰਸੋਂ ਦੀ ਗੱਲ ਹੈ, 14-15 ਬੱਚੇ ਟਰੈਵਲ ਕਰ ਰਹੇ, ਉਹ 'ਚੋਂ ਇੱਕ ਸਟੂਡੈਂਟ ਸਾਡਾ ਸੀਗਾ। ਉਹਨੂੰ ਇੱਕ ਬੰਦਾ ਆਇਆ, ਉਹਨੂੰ ਆ ਕੇ ਕਹਿੰਦਾ ਕਿ ਵੀ ਜਿੰਨੇ ਬੱਚੇ ਸਟੂਡੈਂਟ ਵੀਜ਼ੇ 'ਤੇ ਜਾ ਰਹੇ ਹੈ ਵਿਦ ਆਇਲਸ ਕਿੰਨੇ ਹੈ? ਉਹ ਕਹਿੰਦੇ ਜੀ ਅਸੀਂ ਹਾਂ। ਉਹ ਕਹਿੰਦੇ ਸਾਈਡ 'ਤੇ ਹੋ ਜਾਓ। ਵਿਦਆਊਟ ਆਇਲਸ ਕਿੰਨੇ ਹੈ? ਕਹਿੰਦੇ ਜੀ ਅਸੀਂ ਹਾਂ। ਉਹਨਾਂ ਦੇ ਸਾਈਡ 'ਤੇ ਆ ਜਾਓ। ਹੁਣ ਉਹ ਵਿਚਾਰਾ ਇੱਕ ਬੰਦਾ ਅੰਮ੍ਰਿਤਸਰ ਏਅਰਪੋਰਟ ਤੋਂ ਟਰੈਵਲ ਕਰ ਰਿਹਾ, ਉਹ ਵਿਦਆਊਟ ਆਇਲ ਸੀ, ਕੁਸ਼ਚਨ ਆਨਸਰ ਕੁਛ ਨਹੀਂ ਪੁੱਛਿਆ, ਆਫਲੋਡ ਕਰਤਾ, ਕੁਛ ਨਹੀਂ ਕੀਤਾ, ਆਫਲੋਡ ਕਰਤਾ। ਹੁਣ ਪਤਾ ਨਹੀਂ ਉਹ ਬੱਚਾ ਦੁਬਾਰਾ ਟਰੈਵਲ ਕਰ ਪਾਏਗਾ ਕਿ ਨਹੀਂ ਕਰ ਪਾਏਗਾ। ਸਾਨੂੰ ਇਹ ਦੱਸਿਆ ਗਿਆ ਆ ਕੇ ਐਜ਼ ਅ ਕੰਸਲਟੈਂਟ ਕਿ ਜੀ ਮੇਰੇ ਕੋਲ ਕੋਈ ਸਵਾਲ ਨਹੀਂ ਪੁੱਛਿਆ, ਵਿਚ ਇਸ ਲਿਟਲ ਸਟਰੇਂਜ ਕਿ ਵੀ ਨਾ ਸਵਾਲ ਪੁੱਛਣ ਦਾ ਕੋਈ ਮਤਲਬ ਨਹੀਂ ਗਾ। ਇੱਕ ਹੋਰ ਕੇਸ ਦੱਸਦਾ, ਦੋ ਕੇਸ। ਇੱਕ ਏਜੰਟ ਨੇ ਵੀਜ਼ਾ ਅਪਲਾਈ ਕੀਤਾ ਕੁੜੀ ਦਾ, ਮੈਰਿਡ ਸੀਗੀ, ਉਹਨੂੰ ਕਿਹਾ ਜੀ ਮੈਰਿਡ ਆ, ਮੇਰਾ ਹਸਬੈਂਡ ਨਾਲ ਨਹੀਂ ਜਾ ਰਿਹਾ, ਨਾ ਉਹਨੇ ਜਾਣਾ। SOP 'ਚ ਐਡਾ ਵੱਡਾ ਡਰਾਮਾ ਜਿਹਾ ਕਰਕੇ ਭੇਜਿਆ ਕਿ ਮੇਰੇ ਘਰ ਵਾਲੇ ਨੇ ਨਹੀਂ ਜਾਣਾ ਜੀ, ਔਰ ਇੱਥੇ ਕਾਰੋਬਾਰ ਬੜਾ ਵਧੀਆ, ਇੱਦਾਂ ਹੈ, ਉੱਦਾਂ ਹੈ, ਢੀਂਗ ਹੈ, ਫਲਾਨ ਹੈ। ਕੁੜੀ UK ਪਹੁੰਚ ਗਈ, BRP ਕਾਰਡ ਵੀ ਮਿਲ ਗਿਆ, ਪੜ੍ਹਾਈ ਕਰਨੀ ਸ਼ੁਰੂ ਕਰਤੀ। ਨਾਲ ਦੇ ਨਾਲ ਇੱਥੋਂ ਏਜੰਟ ਨੇ ਸਪਾਊਸ ਦਾ ਵੀਜ਼ਾ ਅਪਲਾਈ ਕੀਤਾ ਅਤੇ ਸਪਾਊਸ ਦਾ ਵੀਜ਼ਾ ਬੈਨ ਲਗਾਤਾ ਅਤੇ ਕੁੜੀ ਦਾ ਵੀਜ਼ਾ ਰਿਵੋਕ ਕਰਤਾ। ਇਹ ਕਹਿ ਕੇ ਕਿ ਜਦੋਂ ਤੂੰ ਆਪਣੀ ਮੇਨ ਐਪਲੀਕੈਂਟ ਨੇ ਸਾਡੇ ਕੋਲੋਂ ਵੀਜ਼ਾ ਲਿੱਤਾ ਸੀ, ਉਹਨੇ ਕਿਹਾ ਸੀ ਕਿ ਮੇਰਾ ਘਰ ਵਾਲਾ ਮੇਰੇ ਨਾਲ ਆਏਗਾ ਹੀ ਨਹੀਂ। ਸੋ ਏਜੰਟ ਨੇ ਲਿਖ ਕੇ ਦੇਤਾ, ਹੱਥ ਵੱਢ ਕੇ ਦੇਤਾ ਕਿ ਮੇਰੇ ਘਰ ਵਾਲੇ ਨੇ ਆਉਣਾ ਹੀ ਨਹੀਂ। ਉਹ ਕਹਿੰਦੇ ਅੱਜ ਕਿੰਨਾ ਤੁਹਾਡੇ 'ਚ ਹਾਲਾਤ ਬਦਲ ਗਏ। ਠੀਕ ਹੈ, ਅਪੀਲ ਦੇ ਵਿੱਚ, ਰਿਵਿਊ ਦੇ ਵਿੱਚ ਇਸ ਕੇਸ ਨੂੰ ਵੀ ਲੜ ਕੇ ਜਿੱਤਿਆ ਜਾ ਸਕਦਾ ਹੈ, ਉਹ ਤੁਹਾਡੀ ਨੌਲੇਜ, ਤੁਹਾਡਾ ਦਿਮਾਗ ਹੈ। ਬਟ ਹਾਲ ਦੀ ਘੜੀ 'ਤੇ ਐਪਲੀਕੇਸ਼ਨ ਰਿਜੈਕਟ ਹੋ ਗਈ। ਇੱਕ ਹੋਰ ਕਹਿ ਲਓ ਕਿ ਚੌਧਰੀ ਸਾਹਿਬ ਹੈਗੇ ਆ ਜੀ, ਇੱਕ ਅੰਮ੍ਰਿਤਸਰ ਤੋਂ ਹੀ, ਉਹਨਾਂ ਨੇ ਕੀ ਕੀਤਾ, ਕੁੜੀ ਦਾ ਵੀਜ਼ਾ ਲਿੱਤਾ, ਮੈਰਿਡ ਸੀ, ਇਹ ਕਿਹਾ ਕਿ ਮੇਰੇ ਨਾਲ ਕੋਈ ਨਹੀਂ ਜਾ ਰਿਹਾ, ਹਜੇ ਕੁੜੀ ਟਰੈਵਲ ਨਹੀਂ ਕੀਤੀ, ਨਾਲ ਦੇ ਨਾਲ ਸਪਾਊਸ ਦੀ ਐਪਲੀਕੇਸ਼ਨ ਪਾਤੀ, ਉਹ ਮੇਨ ਐਪਲੀਕੈਂਟ ਦਾ ਵੀ ਵੀਜ਼ਾ ਕੈਂਸਲ। ਹੁਣ ਉਹਦੀ ਲੜਾਈ ਵੀ ਨਹੀਂ ਕੀਤੀ ਜਾ ਸਕਦੀ, ਉਹਦੀ ਅਪੀਲ ਵੀ ਨਹੀਂ ਕੀਤੀ ਜਾਣੀ। ਕਿਉਂ ਨਹੀਂ ਉਹਦੀ ਅਪੀਲ ਕੀਤੀ ਜਾਣੀ? ਕਿਉਂਕਿ ਉਹ 'ਚ ਲਿਖਿਆ ਕਿ ਆਰ ਯੂ ਟਰੈਵਲਿੰਗ ਅਲੋਨ ਵਿਦ ਸਮਵਨ, ਆਰ ਯੂ ਟਰੈਵਲਿੰਗ ਅਲੋਨ ਔਰ ਵਿਦ ਸਮਵਨ, ਉਹਨੇ ਕਿਹਾ ਜੀ ਅਲੋਨ। ਨਾ ਹੁਣ ਘਰ ਵਾਲਾ ਨਾਲ ਕਿੱਦਾਂ ਜਾ ਸਕਦਾ? ਸੋ ਦੈਟ ਮੀਨਸ ਤੁਸੀਂ ਪਹਿਲੇ ਮਿਸਲੀਡਿੰਗ ਇਨਫੋਰਮੇਸ਼ਨ ਦਿੱਤੀ। ਸੋ ਨਿਚੋੜ ਇਹ ਸਾਰੀਆਂ ਚੀਜ਼ਾਂ ਦਾ। ਓਕੇ, ਇੱਕ ਹੋਰ ਕੇਸ ਹੋਗਾ, ਦਿੱਲੀ ਏਅਰਪੋਰਟ 'ਤੇ ਕੁੜੀ ਨੂੰ ਆਫਲੋਡ ਕੀਤਾ, ਉਹਨੂੰ ਪੁੱਛਿਆ, ਮਤਲਬ ਹੁਣ ਉੱਥੇ ਸਟੂਡੈਂਟ ਵੀ ਚੌਧਰੀ ਬੰਦੇ ਨਾ, ਕਿਸੇ ਵੇਲੇ ਸਟੂਡੈਂਟ ਨੂੰ ਪੁੱਛਿਆ ਕਿ ਭਾਈ ਤੂੰ ਔਨਲਾਈਨ ਰਜਿਸਟ੍ਰੇਸ਼ਨ ਕਰਾ ਲਈ ਆ ਐਂਡ ਔਨਲਾਈਨ ਕੋਰਸ ਚਾਲੂ ਕੀਤਾ ਆਪਣਾ? ਅੱਗੋਂ ਸੋਚੋ ਸਟੂਡੈਂਟ ਨੇ ਕੀ ਜਵਾਬ ਦਿੱਤਾ। ਅੱਗੋਂ ਸਟੂਡੈਂਟ ਕਹਿੰਦੀ ਕਿ ਜੇ ਔਨਲਾਈਨ ਪੜ੍ਹਨਾ ਹੁੰਦਾ ਤਾਂ ਫਿਰ ਅਸੀਂ UK ਕੀ ਕਰਨ ਜਾਣਾ ਸੀ, UK ਚੱਲੇ ਹੀ ਇਸ ਕਰਕੇ। ਉਹ ਕਹਿੰਦਾ ਅੱਛਾ, ਸਾਈਡ 'ਤੇ ਆਓ, ਕਹਿੰਦਾ ਸਵੇਰੇ ਅੰਬੈਸੀ ਜਾਣਾ। ਚਲੋ ਕਿਸੇ ਤਰੀਕੇ ਦੇ ਨਾਲ ਜੀ ਕੁੜੀ ਦੁਬਾਰਾ ਅਗਲੇ ਦਿਨ ਟਿਕਟ ਟੁਕਟ ਕਰਾ ਕੇ ਦੂਜੀ ਏਅਰਲਾਈਨ ਤੋਂ UK ਪਹੁੰਚ ਗਈ। BRP ਕਾਰਡ ਲੈਣ ਦੀ ਵਾਰੀ ਆਈ, BRP ਕਾਰਡ ਲੈਣ ਗਈ ਤਾਂ ਉਹਨੂੰ ਚਿੱਠੀ ਅੱਜ ਫੜਾਤੀ ਅਗਲਿਆਂ ਨੇ ਕਿ ਤੇਰਾ ਵੀਜ਼ਾ ਤਾਂ ਹਾਲਾਤ ਚੇਂਜ ਹੋਏ, ਰਿਵੋਕ ਕਰਤਾ। ਹੁਣ ਇਸ ਵੇਲੇ ਕੁੜੀ ਉੱਥੇ ਰਹੇ ਕਿ ਵਾਪਸ ਆਵੇ? ਇਹ ਵੀ ਇੱਕ ਕੁਸ਼ਚਨ ਹੈ। ਸਾਰੀਆਂ ਚੀਜ਼ਾਂ ਦਾ ਨਿਚੋੜ, ਹੱਥ ਬੰਨ ਕੇ ਸਾਰੇ ਅੱਗੇ ਇੱਕ ਬੇਨਤੀ ਹੈ, ਹੱਥ ਬੰਨ ਕੇ ਬੇਨਤੀ ਹੈ ਸਾਰੇ ਅੱਗੇ ਕਿ UK ਦਾ, UK ਨਹੀਂ ਹਰ ਕੰਟਰੀ ਦਾ ਵੀਜ਼ਾ ਇਲੈਕਟ੍ਰੋਨਿਕ ਹੈ, ਹਰ ਚੀਜ਼। ਸਿਰਫ ਇੱਕ ਸਵਿੱਚ ਦੱਬਣਾ ਅਤੇ ਇੱਕ ਈਮੇਲ ਲਿਖਣੀ ਹੈ, ਇੱਕ ਸਵਿੱਚ ਦੱਬਣਾ, ਇੱਕ ਈਮੇਲ ਆਉਣੀ ਹੈ, ਐਂਡ ਯੋਰ ਵੀਜ਼ਾ ਇਜ਼ ਡਨ। ਕੋਈ ਵੀ ਚਤਰਾਈਆਂ, ਕੋਈ ਵੀ ਆਪਣੇ ਦਿਮਾਗ ਬਿਲਕੁਲ ਲਗਾਉਣ ਦੀ ਕੋਸ਼ਿਸ਼ ਨਾ ਕਰੋ। ਇੱਕ ਸਮਾਂ ਹੁੰਦਾ ਸੀ ਹਰ ਚੀਜ਼ ਦਾ ਜੁਗਾੜ ਲੱਗ ਜਾਂਦਾ ਸੀ। ਪਲੀਜ਼ ਅੰਡਰਸਟੈਂਡ, ਚਾਹੇ ਮੈਂ ਵਾਂ, ਚਾਹੇ ਕੋਈ ਹੋਰ ਹੈ, ਕੰਸਲਟੈਂਟ ਹੈ, ਬਿਜ਼ਨਸ ਹੈ, ਵਪਾਰ ਹੈ, ਤੁਸੀਂ ਜਦੋਂ ਉੱਥੇ ਪਹੁੰਚਦੇ ਹੋ, ਚਾਹੇ ਉੱਥੇ ਉਹ ਵਕੀਲ ਹੈ, ਚਾਹੇ ਉੱਥੇ ਉਹ ਕੰਸਲਟੈਂਟ ਹੈ, ਚਾਹੇ ਉੱਥੇ ਏਜੰਟ ਹੈ, ਉਹਨਾਂ ਦਾ ਵੀ ਵਪਾਰ ਹੈ। ਪਲੀਜ਼ ਅੰਡਰਸਟੈਂਡ ਵਨ ਥਿੰਗ, ਅਸੀਂ ਇੱਥੇ ਇੱਕ ਜ਼ਮਾਨਾ ਹੁੰਦਾ ਸੀ ਜਦੋਂ ਸਟੂਡੈਂਟ ਇੱਥੋਂ UK ਜਾਂਦਾ ਸੀ, ਕਹੀਦਾ ਤੂੰ ਇੱਥੋਂ ਨਿਕਲ, ਉੱਥੇ ਜਾ ਕਰਕੇ ਫਲਾਣੇ ਵਕੀਲ ਨੂੰ ਮਿਲਣਾ, ਤੇਰਾ ਕੰਮ ਹੋ ਜਾਣਾ।
ਇੱਕ ਜ਼ਮਾਨਾ ਸੀ ਜਦੋਂ ਕਿਹਾ ਜਾਂਦਾ ਸੀ ਤੂੰ ਉੱਥੇ ਪਹੁੰਚ ਜਾ ਬਾਕੀ ਕੰਮ ਆਪਣੇ ਆਪ ਸਾਂਭ ਲਾਂਗੇ। ਇੱਕ ਜ਼ਮਾਨਾ ਸੀ ਜਦੋਂ ਕਿਹਾ ਜਾਂਦਾ ਸੀ ਮੈਨੂੰ ਪਹੁੰਚਾ ਦਿਓ ਬਾਕੀ ਸਾਂਭ ਲਾਂਗੇ। ਯੂਕੇ ਦੀ ਗੱਲ ਕਰਦਾ 7 ਸਾਲ ਬ੍ਰੇਕ ਲਾ ਕਰਕੇ ਉਹਨਾਂ ਨੇ ਆਪਣੇ ਸਾਰੇ ਸਿਸਟਮ ਨੂੰ ਸੈੱਟ ਕਰਕੇ ਦੁਬਾਰਾ ਅੱਜ ਸਿਸਟਮ ਚਾਲੂ ਕੀਤਾ। ਜਦੋਂ ਦੁਬਾਰਾ ਸਿਸਟਮ ਚਾਲੂ ਕੀਤਾ ਪਲੀਜ਼ ਅੰਡਰਸਟੈਂਡ ਵਨ ਥਿੰਗ, ਉਹਨਾਂ ਨੇ ਸਾਰੀਆਂ ਚੀਜ਼ਾਂ ਦਾ ਕੰਟਰੋਲ ਆਪਣੇ ਹੱਥ ਦੇ ਵਿੱਚ ਲੈ ਲਿਆ, ਤੁਹਾਡੇ ਕੋਈ ਗ੍ਰੇ ਏਰੀਆ ਨਹੀਂ। ਸੋ ਇੱਥੋਂ ਜਿਹੜਾ ਕੋਰਸ ਲੈ ਕੇ ਚੱਲਿਓ ਜਾਂ ਜੋ ਐਪਲੀਕੇਸ਼ਨ ਫਾਰਮ 'ਚ ਲਿਖਿਆ ਰੱਬ ਦਾ ਵਾਸਤਾ ਉਹਨੂੰ ਜਦ ਤੱਕ ਕੋਰਸ ਕੰਪਲੀਟ ਨਹੀਂ ਹੁੰਦਾ ਚੇਂਜ ਕਰਨ ਦੀ ਸੋਚੋ ਵੀ ਨਾ। ਜਿਹੜੇ ਏਜੰਟ ਕਨੇਡਾ ਵਾਲੇ ਹੈਗੇ ਆ ਕਿ ਕਨੇਡਾ ਦੇ ਬੁਲਬੁਲੇ ਦੇ ਵਿੱਚ ਪੈਦਾ ਹੋਏ ਨੇ ਐਂਡ ਅੱਜ ਕਨੇਡਾ 'ਚ ਉਹਨਾਂ ਦੇ ਬੱਚੇ ਨਹੀਂ ਜਾ ਪਾ ਰਹੇ ਜਿਸ ਕਰਕੇ ਪੈਸੇ ਕਮਾਉਣ ਵਾਸਤੇ ਉਹ ਯੂਕੇ ਤੱਕ ਧੰਦਾ ਕਰਨਾ ਸ਼ੁਰੂ ਕਰਤਾ ਉਹਨਾਂ ਨੇ, ਉਹਨਾਂ ਨੂੰ ਵੀ ਇਹ ਹੱਥ ਬੰਨ ਕੇ ਬੇਨਤੀ ਹੈ ਕਿਰਪਾ ਕਰਕੇ ਪੋਲਿਸੀ ਗਾਈਡਲਾਈਨ ਸਾਰੀ ਪੜ੍ਹ ਲਓ, ਉਹਦੇ ਬਾਅਦ 'ਚੋਂ ਬੱਚਿਆਂ ਦੀ ਜ਼ਿੰਦਗੀ ਦੇ ਉੱਤੇ ਐਕਸਪੈਰੀਮੈਂਟ ਕਰਿਓ। ਦ ਰੀਜ਼ਨ ਇਜ਼ ਅੱਜ ਪੋਲਿਸੀ ਸਾਫ਼ ਸਾਫ਼ ਚੀਜ਼ਾਂ ਕਹਿ ਰਹੀ ਹੈ। ਅੱਜ ਇੱਕ ਫਾਈਨੈਂਸਰ ਏਜੰਟ ਜਿਹੜਾ ਹੈਗਾ ਵਾ ਫਾਈਨੈਂਸਰ ਕੋਲੋਂ ਐਫ ਡੀ ਓ ਡੀ 'ਤੇ ਕੰਮ ਕਰਾ ਰਿਹਾ, ਐਫ ਡੀ ਕਰਾ ਕੇ ਉਹ 'ਤੇ ਲਿਮਿਟ ਲੈ ਲੈਂਦਾ, ਭਾਜੀ ਅੱਜ ਉਹਨਾਂ ਕੋਲ ਰਾਈਟ ਆ ਗਏ ਹੈ 10-10 ਸਾਲ ਦਾ ਬੈਨ ਲੱਗ ਰਿਹਾ ਵਾ। ਦੂਸਰਾ ਤੁਹਾਡਾ ਬੱਚਾ ਉੱਥੇ ਪਹੁੰਚਿਆ ਨਹੀਂ, ਫਾਈਨੈਂਸਰ ਨੇ ਪੈਸੇ ਕਢਾ ਲਏ ਜਾਂ ਤੁਸੀਂ ਪੈਸੇ ਕਢਾ ਲਏ ਆਪਣੇ, ਤਦ ਵੀ ਬੈਨ ਲੱਗ ਰਿਹਾ। ਜਦ ਤੱਕ ਬੀ ਆਰ ਪੀ ਕਾਰਡ ਜਦ ਤੱਕ ਕੋਰਸ ਚਾਲੂ ਨਹੀਂ ਹੁੰਦਾ ਜੋ ਇਨਫੋਰਮੇਸ਼ਨ ਦਿੱਤੀ ਹੈ ਉਹਨੂੰ ਚੇਂਜ ਨਹੀਂ ਕਰ ਸਕਦੇ, ਕੋਰਸ ਚੇਂਜ ਨਹੀਂ ਕਰ ਸਕਦੇ। ਕਾਲ ਯੂਨੀਵਰਸਿਟੀ ਦਾ ਕੈਸ ਕੈਂਸਲ ਹੋ ਗਿਆ, 30 ਪੁਆਇੰਟ ਗਏ, ਤੁਹਾਡੇ ਫੰਡ ਤੁਹਾਡੇ ਖਾਤੇ 'ਚੋਂ ਨਿਕਲ ਆਏ 10 ਪੁਆਇੰਟ ਗਏ। ਪਲੀਜ਼ ਅੰਡਰਸਟੈਂਡ, ਤੁਹਾਡਾ ਅੱਜ ਵੀਜ਼ਾ ਜਿਹੜਾ ਲੱਗ ਰਿਹਾ ਵਾ ਉਹ 40 ਪੁਆਇੰਟ ਵਾਲੇ ਸਿਸਟਮ 'ਤੇ ਨਹੀਂ ਲੱਗ ਰਿਹਾ, 70 ਪੁਆਇੰਟ ਵਾਲੇ ਸਿਸਟਮ ਦੇ ਉੱਤੇ ਲੱਗ ਰਿਹਾ, ਜਿਹਦੇ 'ਚੋਂ 50 ਪੁਆਇੰਟ ਤੁਹਾਡੇ ਕੈਸ ਦੇ ਹੈ, 10 ਪੁਆਇੰਟ ਇੰਗਲਿਸ਼ ਦੇ ਹੈ, 10 ਪੁਆਇੰਟ ਤੁਹਾਡੇ ਫੰਡਸ ਦੇ ਹੈ। ਜੇਕਰ ਅੱਜ ਉਸ ਬੱਚੇ ਨੂੰ ਏਅਰਪੋਰਟ ਤੋਂ ਆਫਲੋਡ ਕੀਤਾ ਗਿਆ ਕਿ 10 ਪੁਆਇੰਟ ਕਿੱਦਾਂ ਮਿਲਿਆ ਇੰਗਲਿਸ਼ 'ਤੇ, ਉਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ 70 ਪੁਆਇੰਟਾਂ ਦੇ ਨਾਲ ਵੀਜ਼ਾ ਮਿਲਿਆ। ਅੱਜ ਵੀ ਏਜੰਟ 40 ਪੁਆਇੰਟਾਂ 'ਚ ਜੀ ਰਿਹਾ ਜਦਕਿ ਪੋਲਿਸੀ ਚੇਂਜ ਹੋ ਗਈ 40 ਪੁਆਇੰਟ ਤੋਂ 70 ਦੇ ਉੱਤੇ ਆ ਚੁੱਕਿਆ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਦੀ ਜ਼ਰੂਰ ਹੈ ਕਿ ਯੂਕੇ ਦਾ ਜੇਕਰ ਪੜ੍ਹਾਈ ਕਰਨ ਦਾ ਤੁਹਾਡਾ ਸੁਪਨਾ ਹੈ, ਤੁਸੀਂ ਜਾ ਕਰਕੇ ਯੂਕੇ ਪੜ੍ਹਾਈ ਕਰਨਾ ਚਾਹੁੰਦੇ ਹੋ, ਅੱਜ ਵੀ ਵੀਜ਼ੇ ਲੱਗ ਰਹੇ, ਕੱਲ੍ਹ 1 ਵੀਜ਼ਾ ਅਤੇ ਪਰਸੋਂ 3 ਵੀਜ਼ਾ ਆਏ, ਰੋਜ਼ ਦੇ ਰੋਜ਼ ਵੀਜ਼ਾ ਦੀ ਰੇਸ਼ੋ ਚੱਲੀ ਜਾ ਰਹੀ ਹੈ। ਮਤਲਬ ਜੇਕਰ ਮੈਂ ਅਕਤੂਬਰ ਦੀ ਗੱਲ ਕਰ ਲਾਂ ਤਾਂ ਅਕਤੂਬਰ ਤਕਰੀਬਨ 98 ਵੀਜ਼ਾ ਜਿਹੜੇ ਈ ਐੱਸ ਐੱਸ ਗਲੋਬਲ ਦੇ ਆਏ, ਐਂਡ ਨਵੰਬਰ ਦੀ ਗੱਲ ਕਰ ਲਾਂ ਤਾਂ ਹੁਣ ਤੱਕ ਮੇਰਾ ਖਿਆਲ ਹੈ 22-23 ਦੇ ਉੱਤੇ ਖੜ੍ਹੇ ਗਿਆ। ਸੋ ਇਸ ਮਹੀਨੇ ਵੀ 100+ ਜਾਵਾਂਗੇ। ਦ ਪੁਆਇੰਟ ਇਜ਼ ਕਿ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਦਾ ਹੈ ਕਿ ਦੈਟ ਜਦੋਂ ਤੁਸੀਂ ਯੂਕੇ ਦਾ ਵੀਜ਼ਾ ਅਪਲਾਈ ਕਰ ਰਹੇ ਹੋ, ਰੱਬ ਦਾ ਵਾਸਤਾ ਘਰਾਂ 'ਚ ਖੁੱਲੀਆਂ ਦੁਕਾਨਾਂ ਜਾਂ ਜਿਹੜੇ ਬੰਦਿਆਂ ਨੂੰ ਯੂਕੇ ਬਾਰੇ ਡਿਟੇਲ ਨੌਲੇਜ ਨਹੀਂ ਹੈ ਉਹਨਾਂ ਕੋਲ ਨਾ ਜਾਓ। 90 ਦਿਨ ਦਾ ਘੱਟੋ ਘੱਟ ਪ੍ਰੋਸੈਸ ਹੈ, 120 ਦਿਨ ਤੱਕ ਵੀ ਜਾ ਸਕਦਾ ਹੈ, ਐਂਡ ਯੂਕੇ ਜਾਣਾ ਸਸਤਾ ਅਫੇਅਰ ਨਹੀਂ ਹੈ, ਮਹਿੰਗਾ ਅਫੇਅਰ ਹੈ ਕੰਪੈਰੀਟਿਵਲੀ ਟੂ ਕੈਨੇਡਾ, ਬਹੁਤ ਮਹਿੰਗਾ ਅਫੇਅਰ ਹੈ, ਠੀਕ ਹੈ। ਸੋ ਬੜਾ ਸੋਚ ਸਮਝ ਕੇ ਆਪਣਾ ਕਦਮ ਚੱਕੋ। ਵਿਆਹੇ ਹੋ, ਬੈਚਲਰ ਡਿਗਰੀ ਕੀਤੀ ਹੈ, ਸਪਾਊਸ ਦੇ ਨਾਲ ਅਪਲਾਈ ਕਰੋ। 12ਵੀਂ ਪਾਸ ਹੈ, ਜੇਕਰ ਅੱਜ ਮੈਂ ਉਹ ਵੀ ਸਟੂਡੈਂਟ ਨੂੰ ਦੇਖਿਆ 12ਵੀਂ ਪਾਸ ਹੈ ਅਤੇ ਉਹ ਜੀ ਵੀਜ਼ਾ ਲਵਾ ਕਰਕੇ ਕੁੜੀ ਉੱਥੇ ਪਹੁੰਚੀ ਹੋਈ ਤਾਂ ਮੁੰਡਾ ਦਾ ਭਾਜੀ ਮੇਰਾ ਸਪਾਊਸ ਵੀਜ਼ਾ ਅਪਲਾਈ ਕਰ ਦਿਓ, ਪੁਰਾਣਾ ਤਾਂ ਮੇਰਾ ਏਜੰਟ ਹੱਥ ਨਹੀਂ ਪਾਉਂਦਾ ਪਿਆ, ਉਹ ਕਹਿੰਦਾ ਟੂਰਿਸਟ ਵੀਜ਼ੇ ਬੰਦ ਹੈ, ਪਹਿਲੇ ਮੈਨੂੰ ਕਹਿੰਦਾ ਸਪਾਊਸ ਹੈਗਾ, ਹੁਣ ਮੈਨੂੰ ਦੱਸੋ ਮੇਰਾ ਸਪਾਊਸ ਵੀਜ਼ਾ ਲੈਣਾ, ਪੈਸੇ ਬੋਲੋ ਕਿੰਨੇ ਸਪਾਊਸ ਵੀਜ਼ਾ ਚਾਹੀਦਾ। ਮੈਂ ਕਿਹਾ ਪਾਪਾ ਜੀ ਮੈਂ ਪੋਲਿਸੀ ਨਹੀਂ ਚੇਂਜ ਕਰ ਸਕਦਾ ਕਿਉਂਕਿ ਮੈਂ ਉੱਥੇ ਹੋਮ ਮਿਨਿਸਟਰੀ ਨਹੀਂ ਸੰਭਾਲੀ ਹੈ। 12ਵੀਂ ਪਾਸ ਹੈ, ਬੈਚਲਰ ਡਿਗਰੀ ਵਾਈਪ ਕਰ ਰਹੀ ਹੈ, 3 ਸਾਲ ਬਾਅਦ ਗੱਲ ਕਰਨਾ, ਟੂਰਿਸਟ ਵੀਜ਼ਾ ਲਵਾਉਣਾ ਅਗਲੇ ਸਾਲ ਲਾਉਣਾ। ਦ ਪੁਆਇੰਟ ਇਜ਼ ਹਰ ਤਰੀਕੇ ਦੇ ਨਾਲ ਝੂਠ ਬੋਲਿਆ ਜਾਂਦਾ, ਹਰ ਤਰੀਕੇ ਦੇ ਨਾਲ ਜਿਹੜਾ ਵਾ ਘੁਮਾਇਆ ਜਾਂਦਾ। ਉਸ ਜ਼ਮਾਨਾ ਯਾਰ ਕੁੜੀ ਭੇਜੋ ਮੁੰਡਾ ਆਪੇ ਚੱਲੇਗਾ, ਖਤਮ ਹੋ ਗਿਆ। ਸੋ ਜੈਨੂਇਨ ਮੈਰਿਜ ਹੈ ਤਦੇ ਜਾਓ, ਐਂਡ ਯੂਕੇ ਦਾ ਪਲ ਪਲ ਦੇ ਉੱਤੇ ਵੀਜ਼ਾਸ ਰਿਵੋਕ ਹੋ ਰਹੇ ਨੇ, ਪਲ ਪਲ 'ਤੇ ਇੰਟਰਵਿਊ ਆ ਰਹੀ ਹੈ, ਵੀਜ਼ਾ ਆਉਣ ਤੋਂ ਬਾਅਦ ਵੀ ਏਅਰਪੋਰਟ ਦੇ ਉੱਤੇ, ਇੰਡੀਅਨ ਏਅਰਪੋਰਟ ਦੇ ਉੱਤੇ ਬੋਰਡਿੰਗ ਵੇਲੇ ਵੀ ਕੁਸ਼ਚਨਿੰਗ ਹੋ ਰਹੀ ਹੈ, ਐਂਡ ਜਦੋਂ ਤੁਸੀਂ ਉੱਥੇ ਏਅਰਪੋਰਟ 'ਤੇ ਪਹੁੰਚਦੇ ਹੋ, ਹੀਥਰੋ ਏਅਰਪੋਰਟ ਪਹੁੰਚਦੇ ਹੋ, ਉੱਥੇ ਵੀ ਕੁਸ਼ਚਨਿੰਗ ਹੋ ਰਹੀ ਹੈ। ਸੋ ਪਲੀਜ਼ ਮੇਕ ਸ਼ੋਰ ਤੁਹਾਡੀ ਫਾਈਲ 'ਚ ਕੀ ਲੱਗਾ, ਤੁਹਾਡੇ ਐਪਲੀਕੇਸ਼ਨ ਫਾਰਮ 'ਚ ਕੀ ਗਿਆ, ਤੁਹਾਡੇ ਕੈਸ ਲੈਟਰ ਕੀ ਕਹਿੰਦਾ, ਤੁਹਾਡੇ ਫੰਡਸ ਕੀ ਕਹਿੰਦੇ, A to Z ਤੁਹਾਡੇ ਕੋਲ ਸਾਰੀ ਇਨਫੋਰਮੇਸ਼ਨ ਹੋਣੀ ਜ਼ਰੂਰੀ ਹੈ। ਤੁਹਾਨੂੰ ਇੰਗਲਿਸ਼ ਬੋਲਣੀ ਆਉਣੀ ਚਾਹੀਦੀ ਹੈ, ਤੁਹਾਨੂੰ ਇੰਗਲਿਸ਼ ਨਹੀਂ ਬੋਲਣੀ ਆ ਰਹੀ, ਪਲੀਜ਼ ਯੂਕੇ ਦਾ ਵੀਜ਼ਾ ਅਪਲਾਈ ਨਾ ਕਰੋ ਕਿਉਂਕਿ ਉਹਨਾਂ ਨੇ ਮਿਸਯੂਜ਼ ਨਹੀਂ ਹੋਣ ਦੇਣਾ, ਮਿਸਯੂਜ਼ 'ਤੇ ਮਤਲਬ ਅਬਿਊਜ਼ ਨਹੀਂ ਹੋਣ ਦੇਣਾ, ਮਿਸਯੂਜ਼ ਨਹੀਂ ਹੋਣ ਦੇਣਾ। ਜੋ ਜਿੰਨਾ ਕੋ ਕਹਿ ਲਓ ਨਾ ਸਵਾਦ ਐਨ ਬੁੱਲੇ ਲੁੱਟਣੇ ਹੀ ਲੁੱਟ ਲਏ, ਅੱਜ ਦੀ ਡੇਟ ਦੇ ਵਿੱਚ ਦੁਕਾਨਾਂ ਬੰਦ ਹੋਣ ਦੀ ਤਦਾਦ ਦੇ ਉੱਤੇ ਲੋਕਾਂ ਦੀਆਂ ਪਹੁੰਚ ਗਈਆਂ ਨੇ ਕਿਉਂਕਿ ਐਪਲੀਕੇਸ਼ਨ ਸਾਰਿਆਂ ਦੀ ਇੰਟਰਵਿਊ ਜਿਹੜੀ ਹੈ ਇਸ ਵੇਲੇ ਬੁਲਾਈ ਜਾ ਰਹੀ ਹੈ। ਸੋ ਮੇਕ ਸ਼ੋਰ ਆਪਣੀ ਜਿਹੜੀ ਤੁਹਾਡੀ ਐਪਲੀਕੇਸ਼ਨ ਹੈ ਉਹ ਅੱਲੜ ਹੱਥਾਂ ਨਾ ਦੇ ਕਰਕੇ ਟੈਕਨੀਕਲ ਜਿਨ੍ਹਾਂ ਨੂੰ ਪੋਲਿਸੀ ਬਾਰੇ ਗਾਈਡਲਾਈਨਸ ਹੈ ਜਾਣਕਾਰੀ ਹੈ ਉਹਨਾਂ ਦੇ ਹੱਥਾਂ ਦੇ ਵਿੱਚ ਦਿਓ। ਕੈਨੇਡਾ ਦੀ ਗੱਲ ਕਰ ਲੈਂਦੇ ਹਾਂ,
कैनेडा की दूजी DLI लिस्ट आ गई है, अपडेट कर दी गई है। हर 14 दिन बाद उन्होंने अपडेट करनी सी, उहदे विच काफ़ी कॉलेजेस नवे भी ऐड हो गए। सो जिहड़े स्टूडेंट्स दोबारा अपना जिन्हां दे DLI च आ गए है उन्हां दे घरां दे विच चिट्ठियां भी आनियां शुरू हो गई वे कि भी पासपोर्ट रिक्वेस्ट दियां, जिहड़ी कि जिन्हां दे AIP आए आ कॉलेज लिस्ट है उन्हां दे घर पासपोर्ट रिक्वेस्ट दियां चिट्ठियां आनियां शुरू हो गई है। सो जदों चिट्ठी आ रही है नाल दे नाल एक ईमेल भी आ रही है, एंड चिट्ठी दे नाल ईमेल जरूरी है क्योंकि ईमेल तो बिना तुहाडे घर आ के पासपोर्ट कोई भी कलैक्ट नहीं कर सकता। सो मेक श्योर ਤੁਹਾਡਾ AIP ਆ ਗਿਆ, DLI ਜਿਹਦੀ ਲਿਸਟ ਗਈ ਕਾਲਜਿਸ ਦੀ ਉਹ 'ਤੇ ਨਿਗਾਹ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਨੋ ਲੰਚਿਸ ਆਰ ਫਰੀ ਨੂੰ ਮੇਰੇ ਨਾਲ ਕਨੈਕਟ ਕਰਦਾ। ਅੱਜ ਅਸੀਂ ਵੀ ਪ੍ਰਮੋਟ ਕਰ ਰਹੇ ਹਾਂ ਜੀ ਮੋਂਟਰੀਅਲ ਜਾਓ, ਮੋਂਟਰੀਅਲ ਜਾਓ, ਮੋਂਟਰੀਅਲ ਜਾ ਕੇ ਪੜ੍ਹੋ। ਇੱਕ ਨਾ ਬੱਚਾ ਸਾਡੇ ਕੋਲ ਆਇਆ, ਮਤਲਬ 2 ਕੁ ਮਹੀਨੇ ਪੁਰਾਣੀ ਗੱਲ ਹੈ, ਕਹਿੰਦਾ ਜੀ ਮੈਨੂੰ ਤਾਂ ਕਾਲਜ ਚਾਹੀਦਾ ਵੈ, ਚਲੋ ਮੈਂ ਨਾਂ ਹੀ ਲੈ ਲੈਣਾ ਜੀ, ਮੈਨੂੰ ਕਾਲਜ ਚਾਹੀਦਾ ਜੀ CDE ਕਾਲਜ। ਮੈਂ ਕਿਹਾ ਜੀ ਉਹ ਇਕੱਲਾ CDE ਕਾਲਜ ਕਿਉਂ ਲੈਣਾ ਜੀ? ਕਹਿੰਦਾ ਜੀ ਉਹ ਅਕੋਮੋਡੇਸ਼ਨ ਵੀ ਦੇ ਰਿਹਾ, ਉਹ ਏਅਰਪੋਰਟ ਟ੍ਰਾਂਸਫਰ ਵੀ ਦੇ ਰਿਹਾ, ਉਹ ਫਲਾਣੀ ਫੈਸਿਲਿਟੀ ਵੀ ਦੇ ਰਿਹਾ, ਉਹ ਬੱਸ ਪਾਸ ਵੀ ਦੇ ਰਿਹਾ, ਉਹ ਜਿਮ ਦਾ ਵੀ ਪਾਸ ਦੇ ਰਿਹਾ, ਉਹ ਇਹ ਕਰ ਰਹੇ ਉਹ ਕਰ ਰਹੇ। ਮੈਂ ਕਿਹਾ ਕਾਕਾ ਫੀਸ ਕਿੰਨੀ ਹੋ ਰਹੀ? ਕਹਿੰਦਾ ਜੀ ਉਹਦੀ ਫੀਸ ਹੈ ਜੀ $16,000 ਕਿ $18,000। ਅਤੇ ਮੈਂ ਕਿਹਾ ਜਿਹੜਾ ਕਾਲਜ ਮੈਂ ਤੈਨੂੰ ਦੇ ਰਿਹਾ ਉਹਦੀ ਫੀਸ ਹੈ $12,000, ਪ੍ਰੋਬਲਮ ਕਿੱਥੇ ਹੈ? ਉਹਦੇ 'ਚ ਫੈਸਿਲਿਟੀ ਨਹੀਂ ਹੈ, ਉਹ $4,000 ਤੇਰਾ ਹੀ ਹੈ ਕਿ ਜਿਹੜਾ ਘੁਮਾ ਕੇ ਦੇਣਾ? ਨਹੀਂ ਖਾਨੇ ਪਈ ਜੀ ਗੱਲ। ਫਾਈਨਲੀ ਕਿਸੇ ਹੋਰ ਕੋਲੋਂ ਵੀਜ਼ਾ ਲਵਾ ਕੇ ਬੰਦਾ ਜਿਹੜਾ ਅਪਲਾਈ ਕਰਕੇ ਬਹਿ ਗਿਆ, ਫੀਸ ਫੂਸ ਜਮ੍ਹਾਂ ਕਰਾ ਦਿੱਤੀ। ਅੱਜ ਐਕਸਪੋਜ਼ ਹੋਇਆ ਇੱਕ ਕਾਂਡ ਉੱਥੇ ਜੀ, ਵੀਡੀਓਜ਼ ਬੜੀਆਂ ਵਾਇਰਲ ਹੋ ਰਹੀਆਂ, ਮੈਂ ਸੇਵ ਕੀਤੀਆਂ ਹੋਈਆਂ, ਕਿ ਇੱਕ ਬੱਚਾ ਜੀ CDE ਕਾਲਜ 'ਚ ਰਿਫੰਡ ਲੈਣ ਵਾਸਤੇ ਗਿਆ ਅਤੇ ਉੱਥੇ ਉਹਨੂੰ ਕਾਲਜ ਸ਼ੇਅਰ ਬੁੱਕ ਦੇ ਵਿੱਚ ਭੇਜਿਆ ਗਿਆ। ਸ਼ੇਅਰ ਬੁੱਕ ਦੱਸ ਦੇਣਾ ਚਾਹੁੰਦਾ, ਇੱਕ ਇੱਦਾਂ ਦੀ ਜਗ੍ਹਾ ਹੈ ਕਿ ਜਿੱਥੇ ਇੰਗਲਿਸ਼ ਦਾ ਈ ਵੀ ਨਹੀਂ ਬੋਲਿਆ ਜਾਂਦਾ, ਸਿਰਫ ਫ੍ਰੈਂਚ ਬੋਲੀ ਜਾਂਦੀ ਹੈ। ਉਹ ਆਪਣਾ ਪੰਜਾਬੀ ਬੰਦਾ ਜਿਹੜਾ ਮੋਂਟਰੀਅਲ ਜਾ ਰਿਹਾ, ਓਵਰਆਲ 6 ਬੈਂਡ, ਇੱਕ 'ਚੋਂ 5.5, ਉਹ ਵਿਚਾਰਾ ਇੰਗਲਿਸ਼ ਨਹੀਂ ਚੱਜ ਨਾਲ ਬੋਲ ਪਾਉਂਦਾ, ਉਹ ਉੱਥੇ ਜਾ ਕੇ ਫ੍ਰੈਂਚ ਕਿੱਥੋਂ ਬੋਲੂਗਾ? ਉਹਨੂੰ ਕਹਿੰਦੇ ਜੇ ਤੂੰ ਰਿਫੰਡ ਲੈਣਾ $18,000 'ਚੋਂ ਜਾਂ $16,000 'ਚੋਂ, ਤੈਨੂੰ $5,000-7,000 ਜਿਹੜਾ ਉਹ ਵਾਪਸ ਦੇ ਦੇਣੇ ਹੈ। ਇਹ ਤੋਂ ਜ਼ਿਆਦਾ ਪੈਸੇ ਨਹੀਂ ਦੇਣੇ, ਕਿਉਂਕਿ ਬਾਕੀ ਤੇਰੀ ਅਕੋਮੋਡੇਸ਼ਨ ਦੇ ਕੱਟੇ ਗਏ, ਤੇਰੇ ਬੱਸ ਪਾਸ ਦੇ ਕੱਟੇ ਗਏ, ਤੇਰੇ ਜਿਮ ਦੇ ਕੱਟੇ ਗਏ। ਉਹ ਕਹਿੰਦਾ ਅਕੋਮੋਡੇਸ਼ਨ ਤਾਂ ਮੈਂ ਲਿੱਤੀ ਨਹੀਂ, ਕਹਿੰਦਾ ਯਾਰ ਤੂੰ ਕੰਟਰੈਕਟ ਸਾਈਨ ਕੀਤਾ। ਉੱਥੇ ਜਿਹੜਾ ਏਜੰਟ ਹੈ, ਮਾਸਟਰ ਏਜੰਟ ਹੈ, ਉਹ ਆਪਣਾ ਢੇਡਿਆ ਕੱਢ ਕੇ ਅੱਗੇ ਬੱਚਿਆਂ ਦੇ ਨਾਲ ਗੱਲ ਕਰ ਰਿਹਾ, ਉਹ ਕਹਿੰਦਾ ਗੈਟ ਆਊਟ ਹੋ ਜਾ ਮੇਰੇ ਦਫ਼ਤਰੋਂ, ਬਾਹਰ ਹੋ ਜਾ, ਜਾ ਕੇ ਪੁਲਿਸ ਨੂੰ ਕੰਪਲੇਂਟ ਕਰ ਅਤੇ ਜਾ ਕੇ ਕੋਰਟ ਦੇ ਵਿੱਚ ਜਾ ਜਾਂ ਵਕੀਲਾਂ ਕੋਲ ਜਾ। ਪਰ ਜਿਹੜਾ ਗਰੀਬ ਆਦਮੀ ਇੱਥੋਂ 10-12-15 ਲੱਖ ਰੁਪਇਆ ਲਾ ਕੇ ਗਿਆ, ਉੱਥੇ ਜਾ ਕੇ ਕਿੱਥੇ ਇੱਕ ਵਕੀਲਾਂ ਦੇ ਟੇਟੇ ਚੜੇਗਾ? ਬਟ ਉੱਥੇ ਇੱਕ ਏਜੰਟ ਜੇ, ਇੱਕ ਉੱਥੇ ਕੰਸਲਟੈਂਟ, ਕਈ ਰੱਬ ਦਾ ਰੂਪ ਵੀ ਹੈ, ਉਹਨਾਂ ਨੇ 15-20 ਨਿਆਣੇ ਇਕੱਠੇ ਕਰਕੇ ਇਹਦੀ ਕਾਲਜ ਕੋਰਟ ਦੇ ਵਿੱਚ ਰਿੱਟ ਪਾਈ। ਹੁਣ ਅੱਜ ਦੀ ਡੇਟ ਦੇ ਵਿੱਚ ਉਮੀਦ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਮਿਨਿਸਟਰੀ ਇਨਵੋਲਵ ਹੋ ਜਾਏਗੀ ਕਿ ਜਿਹਦੇ ਵਿੱਚ ਇੱਕ ਉੱਥੋਂ ਦੀ ਕੰਸਲਟੈਂਸੀ ਫਰਮ, ਕਿ ਵੀ ਜਿਹਦੇ ਕੋਲ CDE ਕਾਲਜ ਦੇ ਰਾਈਟਸ ਹੈਗੇ ਸੀ, ਰਾਈਜ਼ਿੰਗ ਫੀਨਿਕਸ ਹੋ ਗਿਆ ਜੀ, ਨਾਲ ਦੇ ਨਾਲ ਜੀ ਇੱਕ ਹੋਰ ਕਾਲਜ ਦਾ, ਉਹਦੇ ਬੰਦੇ ਨੇ ਟੀ ਸ਼ਰਟ ਪਾਈ ਹੋਈ ਆ, ਉਹਦਾ ਲੋਗੋ ਆ ਰਿਹਾ ਵੈ M ਕਾਲਜ ਦਾ। ਮੈਨੂੰ ਪਤਾ ਨਹੀਂ ਕਿ ਵੀ ਉਹਨਾਂ ਦੀ ਕੀ ਇਨਵੋਲਵਮੈਂਟ ਹੈ ਕੀ ਨਹੀਂ ਹੈ, ਇਹ ਤਾਂ ਪਰਮਾਤਮਾ ਜਾਣੇ। ਬਟ ਇਹਦੇ 'ਤੇ ਹੀ ਇੱਕ ਗੱਲ ਆਉਂਦੀ ਹੈ, ਨੋ ਲੰਚਿਸ ਆਰ ਫਰੀ ਇਨ ਦਿਸ ਵਰਲਡ। ਮਤਲਬ ਜਿਹੜਾ ਪੈਕੇਜ ਕਰਕੇ ਦਿੱਤਾ ਗਿਆ ਵੈ, ਦੈਟ ਇਜ਼ ਉਹ ਤੁਹਾਡੇ ਹੀ ਪੈਸੇ ਤੁਹਾਡੇ ਉੱਤੇ ਲਗਾਏ ਗਏ ਨੇ। ਸੋ ਯਾ, ਮਤਲਬ ਜੇਕਰ ਤੁਹਾਡੇ 'ਚ ਐਕਸੈਪਟੇਬਿਲਿਟੀ ਹੈ, ਤੁਸੀਂ ਜਦੋਂ ਇੱਥੋਂ ਜਾ ਰਹੇ ਹੋ ਇਹ ਚੀਜ਼ ਪੁੱਛ ਲਓ, ਕਿਉਂਕਿ ਸਾਡੇ ਕੋਲ ਵੀ ਸਟੂਡੈਂਟ ਜਾਂਦਾ, ਅਸੀਂ ਉਹਨੂੰ ਸਾਫ਼ ਲਫ਼ਜ਼ਾਂ ਦੇ ਵਿੱਚ ਕਹੀਦਾ ਕਿ ਭਾਈ ਉੱਥੇ ਜਾ ਕੇ ਪੜ੍ਹਾਈ ਕਰਨੀ ਪੈਣੀ, ਐਂਡ ਪੜ੍ਹਾਈ ਕੀਤੇ ਬਿਨਾਂ ਗੁਜ਼ਾਰਾ ਨਹੀਂ। ਅਤੇ ਜੇਕਰ ਤੁਸੀਂ ਉੱਥੇ ਕਾਲਜ ਚੇਂਜ ਕਰੋਗੇ ਤਾਂ ਤੁਹਾਡਾ ਇੰਨਾ ਨੁਕਸਾਨ ਹੋਣਾ। ਹੁਣ ਇੱਥੋਂ ਕੀ ਹੈ, ਕਾਫੀ ਏਜੰਟਸ ਵੱਲੋਂ ਇਹ ਚੀਜ਼ ਨਹੀਂ ਦੱਸੀ ਜਾਂਦੀ ਕਿ ਵੀ ਤੁਹਾਡਾ ਉੱਥੇ ਜਾ ਕਰਕੇ ਨੁਕਸਾਨ ਕੀ ਹੈ। 90% ਲੋਕਾਂ ਨੂੰ ਦੱਸਿਆ ਵੀ ਜਾਂਦਾ, ਬਟ 10% ਕਹਿ ਲਓ ਚੰਗੇ ਮਾੜੇ ਹਰ ਤਰੀਕੇ ਦੇ ਬੰਦੇ ਹੁੰਦੇ ਆ। ਦਾ ਪੁਆਇੰਟ ਇਸ ਇਹਦੇ ਵਿੱਚ ਕਿ ਅੱਜ ਮੋਂਟਰੀਅਲ ਜਾਣਾ ਬਹੁਤ ਵਧੀਆ, ਇਕੱਲਾ ਮੋਂਟਰੀਅਲ ਸ਼ਹਿਰ ਦੀ ਗੱਲ ਹੋ ਰਹੀ ਹੈ, ਤੁਸੀਂ ਕਿਊਬੈਕ ਬਹੁਤ ਵੱਡੀ ਪ੍ਰੋਵਿੰਸ ਹੈਗੀ ਹੈ, ਉਹਦੇ 'ਚ ਬੜੇ ਇਲਾਕੇ, ਬੜੇ ਪਿੰਡ ਇੱਦਾਂ ਦੇ ਵੀ ਹੈ ਕਿ ਜੇ ਸ਼ੇਅਰ ਬੁੱਕ ਦੀ ਗੱਲ ਕਰ ਲਾ, ਉਹ ਮੋਂਟਰੀਅਲ ਤੋਂ 200-300 ਕਿਲੋਮੀਟਰ ਦੂਰ ਹੈ। ਕਿਊਬੈਕ ਸਿਟੀ ਦੀ ਗੱਲ ਕਰ ਲਾ, ਉਹ ਘੱਟੋ ਘੱਟ ਨਹੀਂ ਤਾਂ 200-300 ਕਿਲੋਮੀਟਰ ਦੂਰ ਹੈ। ਉੱਥੇ ਜਾ ਕਰਕੇ, ਮਤਲਬ ਮੈਂ ਆਪ ਇੱਕ ਵਾਰੀ ਕਿਊਬੈਕ ਸਿਟੀ ਦੇ ਵਿੱਚ ਗਿਆ ਸੀ, ਮੈਕਡੋਨਲਡ 'ਚ ਬਰਗਰ ਲੈਣ ਗਿਆ, ਮੇਰੇ ਤੋਂ ਬਰਗਰ ਨਹੀਂ ਲਿੱਤਾ ਗਿਆ ਕਿਉਂਕਿ ਉਹਨਾਂ ਨੂੰ ਅੰਗਰੇਜ਼ੀ ਬੋਲਣੀ ਨਹੀਂ ਸੀ ਆਉਂਦੀ। ਮੇਰੇ ਨਾਲ ਇੱਕ ਬੰਦਾ ਸੀ, ਉਹਨੇ ਫ੍ਰੈਂਚ 'ਚ ਗੱਲ ਕੀਤੀ, ਤਦ ਜਾ ਕੇ ਮੇਰਾ ਔਡਰ ਪਲੇਸ ਹੋਇਆ। ਐਂਡ ਸੇਮ ਹੈਪਨ ਇਨ ਦਾ ਸ਼ੇਅਰ ਬੁੱਕ ਆਲਸੋ। ਸੋ ਇੱਦਾਂ ਦੇ ਬਥੇਰੇ ਹੋਰ ਇਲਾਕੇ। ਹਾਂ, ਮੋਂਟਰੀਅਲ ਜਿਹੜਾ ਮੇਨ ਸ਼ਹਿਰ ਹੈ, ਉੱਥੇ ਅੰਗਰੇਜ਼ੀ ਬੋਲੀ ਜਾਂਦੀ ਹੈ, ਐਂਡ ਬਹੁਤ ਵੱਡੇ ਤਾਦਾਦ ਦੇ ਉੱਤੇ ਉੱਥੇ ਇੰਟਰਨੈਸ਼ਨਲ ਸਟੂਡੈਂਟ ਜਾ ਰਹੇ। ਤੁਸੀਂ ਜਦੋਂ ਇੱਥੋਂ ਮੋਂਟਰੀਅਲ ਜਾ ਰਹੇ ਹੋ, ਕਾਈਂਡਲੀ ਆਪਣਾ ਕੈਂਪਸ ਚੈੱਕ ਕਰ ਲਓ ਕਿ ਮੈਂ ਕਿਹੜੇ ਕੈਂਪਸ 'ਚ ਜਾ ਰਿਹਾ। ਮੋਂਟਰੀਅਲ ਦੇ ਵਿੱਚ ਜਾ ਰਹੇ ਹੋ, ਦੈਨ ਦੇਰ ਇਜ਼ ਨੋ ਇਸ਼ੂ ਐਟ ਆਲ। ਮੋਂਟਰੀਅਲ ਤੋਂ ਬਾਹਰ ਜਾ ਰਹੇ ਹੋ ਤਾਂ ਕਾਈਂਡਲੀ ਗੂਗਲ ਦੇ ਉੱਤੇ ਸਰਚ ਕਰ ਲਓ, ਉੱਥੇ ਜਾ ਕੇ ਪਿੱਟਣ ਦੀ ਕੋਈ ਲੋੜ ਨਹੀਂ ਹੈਗੀ। ਐਕਸਕਿਊਜ਼ ਮਾਈ ਟੰਗ, ਮੈਂ ਵਰਡ ਬੋਲਿਆ, ਪਿੱਟਣ ਦੀ ਕੋਈ ਲੋੜ ਨਹੀਂ, ਕਿਉਂਕਿ ਹਾਂ ਇਹਨੂੰ ਪਿੱਟਣਾ ਹੀ ਕਹਿੰਦੇ ਆ। ਰੀਜ਼ਨ ਕਿ ਤੁਸੀਂ ਅੱਜ ਇੰਡੀਆ ਬੈਠੇ ਹੋਏ ਹੋ, ਤੁਸੀਂ ਕਹਿੰਦੇ ਹੋ ਭਾਅ ਜੀ ਬਸ ਪਹੁੰਚਾ ਦਿਓ, ਬਾਕੀ ਉੱਥੇ ਜਾ ਕੇ ਦੇਖੀ ਜਾਏਗੀ।
ਤੇ ਉੱਥੇ ਜਾ ਕੇ ਕਹਿੰਦੇ ਓਹੋ ਆਹ ਕੀ ਹੋ ਗਿਆ ਜੀ, ਹੁਣ ਸਾਡਾ ਕਾਨੂੰਨ ਇਹ ਕਹਿੰਦਾ ਤੁਹਾਨੂੰ ਕਾਨੂੰਨ ਯਾਦ ਆ ਜਾਂਦਾ। ਦ ਪੁਆਇੰਟ ਇਜ਼, ਜਦੋਂ ਤੁਸੀਂ ਇੱਥੋਂ ਘਰੋਂ ਚੱਲਿਓ, ਤੁਸੀਂ ਆਪਣੀ ਸਾਰੀ ਸਰਚ ਕਰ ਲਓ ਗੂਗਲ ਦੇ ਉੱਤੇ, ਜਿਹੜੇ ਘਰ 'ਚ ਜਾ ਕੇ ਰਹਿਣਾ, ਜਿਹੜੇ ਐਡਰੈਸ 'ਚ ਜਾਣਾ, ਉੱਥੋਂ ਤੁਸੀਂ ਆਪਣਾ ਡਿਸਟੈਂਸ ਦੇਖ ਲਓ ਕਾਲਜ ਦਾ, ਤੁਹਾਡੇ ਨਾਲ ਕਦੀ ਵੀ ਪ੍ਰੋਬਲਮ ਨਹੀਂ ਹੋ ਸਕਦੀ। ਬਟ ਯੈਸ, ਵੈਨ ਇਟ ਕਮਸ ਟੂ ਦਾ ਕਾਲਜ ਪੈਕੇਜਿਸ, ਕਿ ਜੀ ਇਹਦੇ ਵਿੱਚ ਤੁਹਾਡੀ ਅਕੋਮੋਡੇਸ਼ਨ ਵੀ ਇਨਕਲੂਡਿਡ ਹੈ, ਤੁਹਾਡੀ ਏਅਰਪੋਰਟ ਟ੍ਰਾਂਸਫਰ ਵੀ ਇਨਕਲੂਡਿਡ ਹੈ, ਅੱਜ ਦੀ ਡੇਟ ਦੇ ਵਿੱਚ ਜਿਹੜਾ ਇੰਟਰਨੈਟ ਦੇ ਜ਼ਮਾਨੇ ਦੇ ਵਿੱਚ ਸਾਰੀਆਂ ਚੀਜ਼ਾਂ ਅਵੇਲੇਬਲ ਹੈ, ਤੁਹਾਨੂੰ ਜੋ ਜੋ ਫੈਸਿਲਿਟੀਆਂ ਚਾਹੀਦੀਆਂ ਤੁਸੀਂ ਔਨਲਾਈਨੋਂ ਫੈਸਿਲਿਟੀਆਂ ਲੈ ਸਕਦੇ ਹੋ, ਦੇਰ ਇਜ਼ ਨੋ ਇਸ਼ੂ ਐਟ ਆਲ, ਨੋ ਇਸ਼ੂ ਐਟ ਆਲ। ਕਿ ਵੀ ਜੇਕਰ ਮੈਂ ਏਅਰਪੋਰਟ ਟ੍ਰਾਂਸਫਰ ਦੀ ਗੱਲ ਕਰਾਂ, ਤਾਂ ਮੇਰਾ ਖਿਆਲ ਹੈ 50 ਹੱਦ ਬਹੁਤ ਮੱਲ ਮਾਰ ਲਈਏ, $100। ਅਕੋਮੋਡੇਸ਼ਨ ਦੀ ਗੱਲ ਕਰ ਲਾਂ, ਚਾਰ ਪੰਜ ਮੁੰਡੇ ਕੁੜੀਆਂ ਇਕੱਠੇ ਹੋ ਕਰਕੇ ਜੇਕਰ ਇੱਕ ਘਰ ਵੀ ਲੈਂਦੇ ਹੋ, $400 ਨਹੀਂ ਤਾਂ $1,000, ਇਹ ਤੋਂ ਜ਼ਿਆਦਾ ਕਿ ਸ਼ੇਅਰਡ ਅਕੋਮੋਡੇਸ਼ਨ, ਮਤਲਬ ਜੇ ਮੈਂ ਪੂਰੇ ਘਰ ਦੀ ਗੱਲ ਕਰ ਲਾਂ ਤਾਂ 2,000-3,000 ਦਾ ਟੋਟਲ ਆ ਜਾਏਗਾ, 3-4 ਬੈਡਰੂਮ ਹਾਊਸ ਜਾਂ 5 ਬੈਡਰੂਮ ਹਾਊਸ। ਥੋੜ੍ਹਾ ਜਿਹਾ ਸਸਤੇ ਦੀ ਗੱਲ ਕਰ ਲਈਏ, $1,500 ਦਾ ਆਜੂਗਾ, ਉਹਨੂੰ ਚਾਰ ਪੰਜ ਜਿਹੜੀਆਂ ਕੁੜੀਆਂ ਜਾਂ ਚਾਰ ਪੰਜ ਮੁੰਡੇ ਇਕੱਠੇ ਜਿਹੜਾ ਉਹ ਸ਼ੇਅਰਿੰਗ ਅਕੋਮੋਡੇਸ਼ਨ ਦੇ ਵਿੱਚ ਰਹਿ ਸਕਦੇ। ਸੋ ਐਵਰੀਥਿੰਗ ਕੈਨ ਬੀ ਡਨ। ਕਿੰਨੀਆਂ ਵੱਡੀਆਂ ਵੱਡੀਆਂ ਕੰਪਨੀਜ਼ ਆ ਜਿਹੜੀਆਂ ਸਟੂਡੈਂਟ ਅਕੋਮੋਡੇਸ਼ਨ ਦਾ ਹੀ ਕੰਮ ਕਰਦੀਆਂ, ਤੁਸੀਂ ਔਨਲਾਈਨ ਸਾਰੀਆਂ ਚੀਜ਼ਾਂ ਬੁਕਿੰਗ ਕਰਵਾ ਸਕਦੇ ਹੋ। ਅੱਜ ਜਿਹੜਾ ਬੱਚਾ ਯੂਕੇ ਜਾ ਰਿਹਾ, ਯੂਕੇ ਦੇ ਵਿੱਚ ਕਿਹੜੇ ਪੈਕੇਜਿਸ ਹੈ? ਯੂਕੇ 'ਚ ਕੋਈ ਅਕੋਮੋਡੇਸ਼ਨ ਦਾ ਪੈਕੇਜ ਨਹੀਂ ਹੈ, ਸਟੂਡੈਂਟ ਦਾ ਵੀਜ਼ਾ ਲੱਗਦਾ, ਔਨਲਾਈਨ ਆਪਣੀ 14 ਦਿਨ ਦੀ ਅਕੋਮੋਡੇਸ਼ਨ ਬੁੱਕ ਕਰਾਉਂਦਾ, ਕਿਉਂਕਿ ਉੱਥੇ ਏਅਰਪੋਰਟ 'ਤੇ ਉਹਨੂੰ ਦੱਸਣਾ ਪੈਂਦਾ ਕਿ ਮੈਂ ਕਿਹੜੀ ਅਕੋਮੋਡੇਸ਼ਨ ਜਾ ਕੇ ਰਹਿਣਾ। ਸੋ ਜੇਕਰ ਯੂਕੇ ਜਾਣ ਵਾਲਾ ਸਟੂਡੈਂਟ ਜਿਹੜਾ ਕਿ ਵਿਦਆਊਟ ਆਇਲਸ ਵੀ ਜਾ ਰਿਹਾ ਕਰਵਾ ਸਕਦਾ, ਤਾਂ ਕੈਨੇਡਾ ਜਾਣ ਵਾਲਾ ਸਟੂਡੈਂਟ ਵੀ ਕਰਵਾ ਸਕਦਾ ਵਾ। ਕੰਟਰੈਕਟ ਜਿਹੜਾ ਤੁਸੀਂ ਸਾਈਨ ਕਰਦੇ ਹੋ ਕਾਲਜਿਸ ਦਾ, ਉਹਨੂੰ 10 ਵਾਰ ਪੜ੍ਹ ਲਓ, ਟਰਮਸ ਐਂਡ ਕੰਡੀਸ਼ਨ ਤੁਹਾਡੇ ਕੋਲ ਕਲੀਅਰ ਹੋ ਜਾਣ, ਠੀਕ ਹੈ? ਦੈਟ ਇਜ਼ ਟਰਮਸ ਐਂਡ ਕੰਡੀਸ਼ਨ ਕਲੀਅਰ ਹੋ ਜਾਣ ਤੁਹਾਡਾ, ਕਿਉਂਕਿ ਪ੍ਰੋਬਲਮ ਨਾ ਇੱਥੇ ਹੈ, ਹੋਰ ਕਿਤੇ ਨਹੀਂ ਹੈ। ਤੁਹਾਨੂੰ ਪਹਿਲੇ ਦਿਨ ਪਤਾ ਨਾ ਕਿ ਆਹ ਮੇਰੇ ਪੈਸੇ ਵਾਪਿਸ ਆਉਣੇ ਆ, ਮੇਰੇ ਪੈਸੇ ਵਾਪਿਸ ਨਹੀਂ ਆਉਣੇ, ਅਤੇ ਤੁਹਾਨੂੰ ਕਦੀ ਵੀ ਪ੍ਰੋਬਲਮ ਨਹੀਂ ਹੁੰਦੀ। ਹੁਣ ਹੈਗਾ ਵਾ ਕਿ ਤੁਸੀਂ ਉੱਥੇ ਜਾ ਕਰਕੇ ਕਹੋ ਮੈਨੂੰ ਤਾਂ ਪਤਾ ਹੀ ਨਹੀਂ ਸੀ ਕੀ ਹੋਇਆ ਕੀ ਨਹੀਂ ਹੋਇਆ। ਸੋ ਇਹਦੇ ਵਿੱਚ ਚਾਹੇ ਉਹ ਕਾਲਜ ਹੈ, ਚਾਹੇ ਉਹ ਏਜੰਟ ਹੈ, ਚਾਹੇ ਉਹ ਇੱਥੋਂ ਵਾਲਾ ਏਜੰਟ ਹੈ, ਮੈਂ ਕਿਸੇ ਨੂੰ ਕਸੂਰਵਾਰ ਨਹੀਂ ਕਹਾਂਗਾ। ਮੈਂ ਹੀ ਕਹਾਂਗਾ ਕਿ ਹਮੇਸ਼ਾ ਕਹਿੰਦਾ ਆਇਆ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਸਿਰਫ ਇੱਕੋ ਚੀਜ਼ ਕਹੂੰਗਾ, ਨੂ ਲੰਚਿਸ ਆਰ ਫ੍ਰੀ ਇਨ ਦਿਸ ਵਰਲਡ। ਤੁਸੀਂ ਜਿਹੜੇ ਪੈਸੇ ਤੁਹਾਡੇ 'ਤੇ ਖਰਚੇ ਜਾਣੇ, ਉਹ ਤੁਹਾਡੀ ਜੇਬ 'ਚੋਂ ਹੀ ਲੱਗਣੇ ਹੈ, ਕੋਈ ਪਹਿਲੇ ਲੈਂਦਾ, ਕੋਈ ਬਾਅਦ 'ਚੋਂ ਲੈਂਦਾ, ਬਟ ਪੈਸੇ ਤੁਹਾਡੇ ਹੀ ਹੈ, ਕਿਉਂਕਿ ਅਲਟੀਮੇਟਲੀ ਜਾਣਾ ਤੁਸੀਂ ਚਾਹੁੰਦੇ ਹੋ, ਕੋਈ ਹੋਰ ਨਹੀਂ ਜਾਣਾ ਚਾਹੁੰਦਾ, ਕੰਸਲਟੈਂਟ ਨਹੀਂ ਆਪ ਜਾਣਾ ਚਾਹੁੰਦਾ, ਤੁਸੀਂ ਜਾਣਾ ਚਾਹੁੰਦੇ ਹੋ। ਜਾਣਾ ਬਹੁਤ ਵਧੀਆ ਗੱਲ ਹੈ, ਪੈਸੇ ਖਰਚ ਕੇ ਜਾਣਾ, ਫ੍ਰੀ ਜਾਣਾ ਨਹੀਂ, ਬਟ ਇੰਨਾ ਕੁ ਦੇਖ ਲਓ ਯਾਰ ਕਿ ਵੀ ਜਦੋਂ ਮੈਂ ਉੱਥੇ ਜਾਣਾ, ਮੈਨੂੰ ਮੇਰੇ ਮਤਲਬ ਦੀ ਚੀਜ਼ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ। ਜੇ ਨਹੀਂ ਮਿਲ ਰਹੀ ਤਾਂ ਮੈਨੂੰ ਉੱਥੇ ਜਾ ਕੇ ਆਪਣੇ ਮਤਲਬ ਦੀ ਚੀਜ਼ ਲੈਣੀ ਹੈ, ਜੇਕਰ ਮੇਰਾ ਨੁਕਸਾਨ ਕਿੰਨਾ ਹੋਏਗਾ ਉਹਦੀ ਕੈਲਕੂਲੇਸ਼ਨ ਕਰ ਲਓ, ਅਤੇ ਜੇਕਰ ਕੈਲਕੂਲੇਸ਼ਨ ਕਲੀਅਰ ਹੈ, ਤੁਹਾਡਾ ਨਾ ਰਿਸ਼ਤਾ ਕਦੀ ਕੰਸਲਟੈਂਟ ਨਾਲ ਵਿਗੜੂਗਾ, ਨਾ ਉੱਥੇ ਜਾ ਕਰਕੇ ਤੁਸੀਂ ਕੋਈ ਵੀਡੀਓਜ਼ ਬਣਾਉਣ ਵਾਲੇ ਬੰਨੇ ਜਾਓਗੇ, ਸਿਰਫ ਔਰ ਸਿਰਫ ਆਪਣੀ ਤਰੱਕੀ ਵਾਲੇ ਬੰਨੇ ਫੋਕਸ ਕਰੋਗੇ। ਸੋ ਸਲਾਹ ਸਾਰਿਆਂ ਨੂੰ ਇਸ ਵੇਲੇ ਇਹੀ ਹੈ, ਕਿਉਂਕਿ ਇਹਦੇ ਵਿੱਚ ਹੈ, ਮੈਂ ਕਾਲਜ ਦੀ ਵੀ ਕੋਈ ਗਲਤੀ ਨਹੀਂ ਕਹਿੰਦਾ, ਕੰਸਲਟੈਂਟ ਦੀ ਵੀ ਕੋਈ ਗਲਤੀ ਨਹੀਂ ਕਹਿੰਦਾ, ਨਿਆਣੇ ਦੀ ਵੀ ਨਹੀਂ ਕਹਿੰਦਾ, ਹਾਲਾਤਾਂ ਦੀ ਕਹਿੰਦਾ, ਐਂਡ ਐਕਸਪੈਕਟੇਸ਼ਨ ਸੈਟਿੰਗ ਦੀ ਕਹਿੰਦਾ, ਐਂਡ ਕਲੀਅਰ ਕਮਿਊਨੀਕੇਸ਼ਨ ਦੀ ਕਹਿੰਦਾ। ਜੇਕਰ ਤੁਹਾਡੇ ਕੋਲ ਕਲੀਅਰ ਕਮਿਊਨੀਕੇਸ਼ਨ ਹੈ ਏਜੰਟ ਵੱਲੋਂ, ਐਂਡ ਤੁਸੀਂ ਸਿੱਧੇ ਸਵਾਲ ਪੁੱਛਦੇ ਹੋ ਕਿ ਇਹ ਹੋਏਗਾ ਕਿ ਇਹ ਨਹੀਂ ਹੋਏਗਾ, ਦੈਨ ਦੇਰ ਇਜ਼ ਨੋ ਇਸ਼ੂ ਐਟ ਆਲ। ਸੋ ਆਪਣਾ ਕਹਿ ਲਓ ਨਾ ਦੁਬਾਰਾ ਐਂਡਿੰਗ ਅਪ ਵਿਦ ਕਿ ਦੈਟ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਬੱਬੂ ਮਾਨ ਦਾ ਇੱਕ ਗਾਣਾ ਆਇਆ ਸੀਗਾ ਜੀ, ਜਿੱਤ ਗਿਆ ਓਬਾਮਾ, ਕਾਹਨੂੰ ਪਤਾ ਨਹੀਂ, ਕਾਹਨੂੰ ਖੁਸ਼ ਨਹੀਂ ਹੋ, ਕਾਹਨੂੰ ਖੁਸ਼ ਹੈ ਜੀ ਭਾਰਤੀ। ਉਹੀ ਓ ਗੱਲ ਅੱਜ ਜੋ ਇਹ ਬਾਈਡਨ ਵੇਲੇ ਹੋ ਰਹੀ ਹੈ ਕਿ ਜੀ ਅੱਜ ਹਰ ਜਗ੍ਹਾ ਕੰਸਲਟੈਂਟ ਵੱਲੋਂ ਬੜੀਆਂ ਫੋਟੋਆਂ ਆ ਰਹੀਆਂ ਜੀ, ਕੰਗਰੈਚੁਲੇਸ਼ਨ ਟੂ ਜੀ ਕਮਾਲਾ ਹੈਰਿਸ ਅਤੇ ਨਾਲ ਜੀ ਜੋ ਇਹ ਬਾਈਡਨ, ਕਿ ਜੀ ਉਹ ਪ੍ਰੈਜੀਡੈਂਟ ਬਣਨ ਵਾਸਤੇ ਜੀ ਬਹੁਤ ਬਹੁਤ ਮੁਬਾਰਕਾਂ, ਜਿਵੇਂ ਇਹਨਾਂ ਦੇ ਮਾਸੀ ਦੇ ਪੁੱਤ ਹੁੰਦੇ ਆ। ਸੋ ਪੁਆਇੰਟ ਇਜ਼, ਇਹ ਨਾ ਇਹ ਕਦੀ ਜੋਏ ਬਾਈਡਨ ਨੂੰ ਮਿਲੇ ਹੋਣੇ ਆ, ਅਤੇ ਨਾ ਇਹ ਕਮਾਲਾ ਹੈਰਿਸ ਨੂੰ ਮਿਲੇ ਹੁੰਦੇ, ਅਤੇ ਜੇ ਟਰੰਪ ਜਿੱਤ ਜਾਂਦਾ ਤਾਂ ਉਰੀਆਂ ਵੀ ਕਰਨੀਆਂ। ਤਾਂ ਇਹ ਮਾਰਕੀਟਿੰਗ ਇੱਕ ਸਟੰਟਸ ਹੈਗੇ ਏਜੰਟਸ ਵੱਲੋਂ, ਵਧਾਈਆਂ ਦਿੰਦੇ ਪ੍ਰਾਈਮ ਮਿਨਿਸਟਰ ਨੂੰ, ਉਹ ਪ੍ਰਾਈਮ ਮਿਨਿਸਟਰ ਕਹਿਤਾ ਮਾਫੀ ਚਾਹੁੰਦਾ ਜੀ ਪ੍ਰੈਜੀਡੈਂਟ ਨੂੰ, ਨਾ ਉੱਥੋਂ ਤੱਕ ਉਹਨਾਂ ਦੀਆਂ ਵਧਾਈਆਂ ਪਹੁੰਚਣੀਆਂ ਵੀ ਹੈ। ਐਨੀਵੇਜ਼, ਉਹ ਇੱਕ ਪਿੰਡ ਦੇ ਬੰਦੇ ਨੂੰ ਲੱਗਦਾ, ਪਤਾ ਨਹੀਂ ਇਹ ਆਪਸ ਦੇ ਵਿੱਚ ਇਹਦੀ ਸਿੱਧੀ ਗੱਲਬਾਤ ਹੈਗੀ ਹੈ ਜੀ, ਉਹਨੂੰ ਵਧਾਈਆਂ ਦਿੰਦਾ ਪਿਆ ਵਾ। ਸੋ ਦਾ ਪੁਆਇੰਟ ਇਜ਼, ਇਸ ਵੇਲੇ ਹਾਲਾਤ USA ਦੀ ਗੱਲ ਕਰ ਰਿਹਾ, ਬਿਲਕੁਲ USA ਦੀ ਗੱਲ ਕਰ ਰਿਹਾ। ਸੋ USA ਦੇ ਹਾਲਾਤ ਇਹ ਨੇ ਕਿ ਵੀ ਇਸ ਵੇਲੇ ਕਲੀਅਰ ਮਜੋਰਿਟੀ ਦੇ ਨਾਲ ਜਿਹੜਾ ਵਾ ਪ੍ਰੈਜ਼ੀਡੈਂਟਸ਼ਿਪ ਦੀ ਇਲੈਕਸ਼ਨ ਜਿੱਤ ਚੁੱਕੇ ਹੈ ਜੋਏ ਬਾਈਡਨ, ਐਂਡ ਮੇਰਾ ਖਿਆਲ ਹੈ ਦਸੰਬਰ ਫਸਟ ਵੀਕ ਦੇ ਵਿੱਚ ਜਾਂ ਨਵੰਬਰ ਸੈਕਿੰਡ ਵੀਕ ਦੇ ਵਿੱਚ, ਆਈ ਐਮ ਨੋਟ ਸ਼ੋਰ, ਮੈਂ ਸਵੇਰੇ ਨਿਊਜ਼ ਪੇਪਰ ਪੜ੍ਹ ਰਿਹਾ ਸੀ, ਭੁੱਲ ਗਿਆ ਡੇਟ, ਕਿ ਵੀ ਜਦੋਂ ਉਹ ਇਸ ਚੀਜ਼ ਦੀ ਆਪਣਾ ਓਥ ਸੈਰੇਮਨੀ ਕਰਨਗੇ, ਐਂਡ ਆਪਣੀ ਪ੍ਰੈਜ਼ੀਡੈਂਟਸ਼ਿਪ ਦਾ ਟਨਿਓਰ ਜਿਹੜਾ ਉਹ ਸ਼ੁਰੂ ਕਰਨਗੇ। ਇਸ ਵੇਲੇ ਕਿਹਾ ਜਾ ਰਿਹਾ, ਬਟ ਪਹਿਲੀ ਸਟੇਟਮੈਂਟ ਆ ਗਈ ਹੈ ਉਹਨਾਂ ਦੀ, ਦੈਟ ਇਜ਼ ਨੋਟ ਐਜ਼ ਅ ਪ੍ਰੈਜ਼ੀਡੈਂਟ ਬਟ ਐਜ਼ ਅ ਜੋਏ ਬਾਈਡਨ, ਕਿ ਫਿਊਚਰ ਪ੍ਰੈਜ਼ੀਡੈਂਟ ਆਫ ਦ ਯੂਨਾਈਟਿਡ ਸਟੇਟਸ ਆਫ ਅਮੈਰੀਕਾ, ਕਿ ਦੈਟ ਜੀ ਮੈਂ ਹੁਣ ਮੈਂ
एच वन बी वीज़ा जिरे कि डोनल्ड ट्रंप ने सख्ताई की सी बंद किए सी जिस करके उत्थे लोकी अपनियां नौकरियां छड़ के कनेडा नू जाना शुरू नौकरियां तो रही नहीं वीज़े रहे नहीं कि भी उत्थे कनेडा जाने शुरू हो गए सी। मैंने याद आज तो 4 साल पहले जो तो डोनल्ड ट्रंप बनया सी ना हाईवे दे उत्ते अमेरिका दे विच हाईवे दे उत्ते बोर्ड लग गए सी वॉन्ट टू माइग्रेट टू कैनेडा कैनेडा प्रॉपर्टी खरीदना चाहते हो यूएसए की प्रॉपर्टी सानू दे दो तुसी कनेडा तुहानू सैटल कर देने क्योंकि पॉलिसीज एंटी इमीग्रेशन एंटी इमीग्रेंट पॉलिसी सी गया और रिजल्ट लोगों ने 4 साल देखे हुण ही नहीं कह सकते। वैसे तो वैसे दुनिया का दस्तूर है इनकलूडिंग साडे कि जो तक बंदा कुर्सी पर बैठा हुंदा ते पिता जी कहिंदी है ते जो वक्त तोरा बदलता है तो कहिंदा जी बंदा बड़ा माड़ा ही जिनी देर तक चढ़ाई है उदों कहिंदा जी एरे वर्गा बंदा नहीं बहुत अड़ियल बंदा ये अड़ गया तो बहुत पंगा हो जाएगा ये लड़ लुड़ ना पवे कितने। द पॉइंट इज कि इस वेले जो है बाइडन की जिहड़ियां पॉलिसीज़ ने वो एंटी इमीग्रेशन ना एंटी इमीग्रेंट ना या एंटी इमीग्रेशन ना हो करके प्रो इमीग्रेशन इदा का मनिया जा रहा है। इदा दिया गल्लां मार्केट दे विच कई जा रही हैं। मैं परसनली कभी जो है बाइडन नूं मिलिया नहीं कभी उन्होंने कॉफी कूफी पीन का मौका मिलिया नहीं तो मैं पता नहीं कि वो सोच की रखते हैं बट हाँ जो आर्टिकल कह रहे हैं या जो इस वेले न्यूज़ आ रही ने उहदे अकॉर्डिंग तो लग रहा है कि जिहड़े उत्थे बैठे हुए दोबारा रिपीट कर रहा उत्थे बैठे हुए स्टूडेंट उत्थे बैठे हुए इमीग्रेंट हत्था पैरां दी पैरी सी डोनल्ड ट्रंप दे टेन्योर दे विच मेरा ख्याल है वो थोड़ा जिहा रिलैक्स फील कर रहे हैं। जिहड़े बंदे उत्थे वर्क परमिट ते सी एच वन बी वीज़ा ते कि अगे फ्यूचर नहीं सी नज़र आ रहा अज उन्हां नूं फ्यूचर नज़र आ रहा है। सो इसे करके जिहड़ा हैगा वा क्लीयर मेजोरिटी दे नाल जितते ने जेकर आपां जिहड़ा इमीग्रेंट एरिया वा नेवाडा हो गया जी तुहाडा मैक्सीको साइड हो गया जी या फिर तुहाडा इह कैलिफोर्निया साइड हो गया उर च क्लीयर मेजोरिटी दे नाल जो है बाइडन जिहड़ा है वह जित हासिल की है एंड क्योंकि अपनियां प्रो इमीग्रेंट पॉलिसी फ्यूचर दे विच अप्लाई करने वास्ते जो उन्होंने उत्थे लोगों ना वादे किए ने बट पहला स्टेटमेंट आना क्लीयर सिग्नल है कि आने वाले टाइम दे विच जिहड़ा अज हैदराबाद साइड मैं गया सीगा सैमीनार्स करन वास्ते तो एक टाइम सी हैदराबाद तो बच्चा सिर्फ यूएसए नूं जांदा सी यूएसए तो हुण मोल्ड हो करके कैनेडा जाना शुरू हो गया क्योंकि यूएसए दे विच फ्यूचर नज़र नहीं सी आंदा। सो द पॉइंट इज अज वो दोबारा लोगों को उम्मीद नज़र आ गई है कि यूएसए भी पढ़ाई करन लई जाया जा सकता और 2021 जिथे मैं कह रहा सीगा कि भी आस्ट्रेलिया यूके कैनेडा न्यूजीलैंड आपस कॉम्पीटिशन करते नज़र आएंगे इसे कॉम्पीटिशन एक पंजवा प्लेयर होर जुड़न चलिया और नाम है यूएसए क्योंकि पहले यूएसए की कोई गल नहीं होंगी हूँ तो देखियो एजेंट कि जरा वै सने साढ़े कि चीका मार मार के यूएसए की भी गल करेंगे बट यूएसए का वीज़ा इंटरव्यू बेस्ड ही है कि तुहानू इंटरव्यू देनी पैनी है इंटरव्यू तुसी दोगे इंग्लिश वधिया होएगी तद ही वीज़ा मिलेगा। सो ये सारियां अपडेशन है ऑस्ट्रेलिया बारे छोटी जी तुहानू इनफॉर्मेशन नाल दे देना वा ऑस्ट्रेलिया की इनफॉर्मेशन है वा कि इस वेले 100% का सक्सैस रेट है कोई भी एक निक्का वीज़ा एप्लीकेशन रिजेक्ट नहीं हो रही जिहड़ा स्टूडेंट कि यूके तो अज ऑफलोड हो गया या यूके तो कैंची वज गई है मतलब थल्ले पैरों थल्ले जमीन कढ़ दिती गई है किसी की भी गलती करके चाहे वह एजेंट चाहे थोड़ी अपनी वो बंदे अपनी किस्मत ऑस्ट्रेलिया दे विच अजमा सकदे। ऑस्ट्रेलिया ड्रॉबैक एक ही है वीज़ा इस वेले सक्सैस रेट 100% है किसी की भी एप्लीकेशन रिजेक्ट नहीं हो रही जिहड़े बंदे ऑस्ट्रेलिया जाना चाहते बट ऑस्ट्रेलिया वीज़ा लग जूगा जान नू उत्थे नसीब जिहड़ा वा 3-4-6 महीने बाद होना क्योंकि हजे तक 31 दिसंबर तक की तो अनाउंसमेंट है कि बॉर्डर नहीं खुल रहे बट जब तक बॉर्डर नहीं खुलते तुसीं ट्रैवल नहीं कर पाओगे। बट जेकर स्टूडेंट कहता है कि यार मैं क्लीयर अपना वीज़ा तो लैके रख ला मैं लेटर ऑन चल जाँगा या जो ऑस्ट्रेलिया की पहले उम्मीद नहीं सी यूके वाले बन्ने तुरे हुए थे सो अज की डेट के भी ऑप्शन अवेलेबल है क्योंकि असी अपना जो रिव्यू कर रहा सीगा मैं 6 नवंबर तो उदों एक चीज़ प्रेजेंट हुई कि ऑस्ट्रेलिया का एक भी वीज़ा रिजेक्ट नहीं होया कि मैं प्री कोविड की गल करना या पोस्ट कोविड की गल करना कि देर इज़ नॉट इवन ए सिंगल वीज़ा विच हैज़ बिन रिजेक्टेड थ्रू आउट द ईयर। सो पोस्ट कोविड तो एक भी एप्लीकेशन नहीं है 20-20 दिन के स्टूडेंट्स वीज़े आ रहे। सो स्टूडेंट्स जिहड़े अज यूके दे विच नहीं उन्हां दी गल बन पा रही ऑस्ट्रेलिया दे विच करना चाह रहे ने नाल दे नाल जिहड़ा वा कैनेडा दे विच कॉलेज DLI लिस्ट अप्लाई करना चाह रहे DLI लिस्ट वाला कॉलेज लैके जाओ एंड अपना जिहड़ा हैगा वा दिमाग च क्लीयर एक्सपैक्टेशंस क्लीयर कर लो कि मैनू की चीज़ हासिल होनी है मैं की करन लई चलिया और की नहीं। सो फरदर कोई भी और जानकारियां चाहते हो ESS ग्लोबल दे पेज दे उत्ते सारी डेली दे डेली इनफॉर्मेशन अपडेट होंदी रहिंदी है इन्हां दे ऑफिसेज दे विच भी जा करके तुसी गलबात कर सकते हो। आने वाले दिनों दे विच पोस्ट दिवाली दिवाली आ रही है अगले शनिचरवार की दिवाली है कि भी अगले दिवाली तो बाद की तुहाडे सारयां दे नाल एक वैबीनार करांगा उहदे विच अपडेट देवांगा। सो गुड न्यूज़ इज़ कि कैनेडा हिलजुल शुरू होगी
ਆ ਡੀਐਲਆਈ ਲਿਸਟ ਅਪਡੇਟਡ ਹੈ। ਯੂਕੇ ਦੀ ਥੋੜ੍ਹੀ ਜ਼ਿਆਦਾ ਇਤਿਹਾਦ ਵਰਤਣ ਦੀ ਜ਼ਰੂਰਤ ਹੈ। ਯੂਐਸਏ ਜੋਏ ਬਾਈਡਨ ਆਦਿ ਦੇ ਨਾਲ ਤਾਂ ਜੀ ਉਹ ਖੁਸ਼ੀਆਂ ਤਾਂ ਮਨਾਈਆਂ ਜਾ ਰਹੀਆਂ, ਬਟ ਇਹ ਸਮਾਂ ਦੱਸੇਗਾ ਕਿ ਸਟੂਡੈਂਟਸ ਨੂੰ ਕਿੰਨੇ ਕੁ ਪਰਸੈਂਟ ਵੀਜ਼ਾਸ ਇੰਡੀਆ ਤੋਂ ਗ੍ਰਾਂਟ ਹੋ ਰਹੇ, ਕਿੰਨੇ ਕੁ ਨਹੀਂ ਹੋ ਰਹੇ। ਹੋਰ ਜੀ ਆਸਟ੍ਰੇਲੀਆ ਬਾਰੇ ਦੱਸਤਾ, 100% ਤੁਹਾਡੀ ਸਕਸੈਸ ਰੇਟ ਹੈ। ਨਿਊਜ਼ੀਲੈਂਡ ਤੋਂ ਹਜੇ ਕੋਈ ਹਿਲਜੁਲ ਨਹੀਂ ਹੋ ਰਹੀਗੀ। ਸੋ ਇਹ ਚਾਰ ਕੰਟਰੀਆਂ ਦਾ ਅਪਡੇਟ ਸੀ, ਚਾਰਾਂ ਕੰਟਰੀਆਂ ਦਾ ਅਪਡੇਟ ਦੇ ਦਿੱਤਾ। ਉਮੀਦ ਕਰਦਾ ਇਨਫੋਰਮੇਸ਼ਨ ਤੁਹਾਡੇ ਸਾਰਿਆਂ ਵਾਸਤੇ ਯੂਸਫੁਲ ਹੋਵੇ। ਬੜਾ ਖੁੱਲ੍ਹ ਕੇ ਕਲੀਅਰਲੀ ਸਟਰੇਟ ਫੋਰਵਰਡ ਗੱਲਾਂ ਕੀਤੀਆਂ ਐਂਡ ਸਟਰੇਟ ਫੋਰਵਰਡ ਤੁਹਾਨੂੰ ਅਪਡੇਟਸ ਦਿੱਤੇ ਨੇ। ਸੋ ਕਿਸੇ ਨੂੰ ਕੋਈ ਚੀਜ਼ ਤਕਲੀਫ ਦਿੱਤੀ ਹੋਵੇ, ਕਿਸੇ ਨੂੰ ਦੁੱਖ ਲੱਗ ਗਿਆ ਹੋਵੇ, ਤਾਂ ਉਹਦੇ ਲਈ ਮਾਫੀ ਚਾਹੁੰਦਾ ਜੀ। ਬਟ ਜਿਹੜੀ ਵੀ ਇਨਫੋਰਮੇਸ਼ਨ ਦਿੱਤੀ ਹੈ ਔਨ ਦਾ ਬੇਸਿਸ ਆਫ ਦ ਡਾਕੂਮੈਂਟ ਵੀ ਹੈਵ ਐਂਡ ਔਨ ਦਾ ਬੇਸਿਸ ਆਫ ਰਿਟਨ ਇਨਫੋਰਮੇਸ਼ਨ ਵਟ ਵੀ ਹੈਵ, ਤੱਥਾਂ ਦੇ ਆਧਾਰ ਦੇ ਉੱਤੇ ਹੀ ਜਾਣਕਾਰੀ ਦਿੱਤੀ। ਦੁਬਾਰਾ ਫਿਰ ਤੁਹਾਡੇ ਨਾਲ ਰੂਬਰੂ ਹੋਵਾਂਗਾ ਜੀ ਅਗਲੇ ਹਫਤੇ ਦੇ ਵਿੱਚ, ਕਿਸੇ ਵੀ ਟਾਈਮ, ਕੱਲ੍ਹ, ਪਰਸੋਂ, ਚੌਥ, ਜਦੋਂ ਵੀ ਸਮਾਂ ਇਜਾਜ਼ਤ ਦਿੰਦਾ ਹੈ, ਜਾਂ ਜਦੋਂ ਕੋਈ ਨਵੀਂ ਕੋਈ ਤੜਕਦੀ ਭੜਕਦੀ ਚੀਜ਼ ਆ ਜਾਏਗੀ ਜਾਂ ਕੋਈ ਅਪਡੇਸ਼ਨ ਆਏਗੀ, ਤਾਂ ਦੁਬਾਰਾ ਤੁਹਾਡੇ ਸਾਰਿਆਂ ਦੇ ਰੂਬਰੂ ਹੋਵਾਂਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।